जस टीवी देख रहे तुसी, मैं के पी सिंह टू द पॉइंट में सब का स्वागत करता हूँ। केंद्र सरकार ते किसान जथेबंदियों विचाले बैठकों का दौर लगातार जारी है। हुण दसवें गेड़ की बैठक है, उसका ऐलान कर दिता गया। 19 तरीक नूं दसवें गेड़ की बैठक होगी। हुण तिकर दीआं बैठकों नूं बेसिट्टा दस्सिया जा रहा, पर इस बेसिट्टा बैठकों के विचाले बहुत कुछ बदलिया। सरकार का रवैया बदलिया, किसान जथेबंदियों का नज़रिया बदलिया, तो जिहड़े इस अंदोलन देख रहे हैं उन्हां दा रवैया भी बदलिया। हुण किसान जथेबंदियों ते दबा ज़्यादा, केंद्र सरकार ते तां पहलां तों ही दबा है। किसान जथेबंदियों दबा इस करके है, किसान जथेबंदियों ते वार वार ये सवाल किया जा रहा है कि वह कोई इहो जिहा प्लान देन जिहड़ा कि बैठकों का दौर खत्म हो सके ते किसी सिट्टे तक पहुँचाया जा सके। पर इस सब दे विचाले केंद्र सरकार जदों कमेटी का जिक्र करता तो हुण फिर कमेटी का जिक्र किया कि छोटी कमेटी बना लो, तो किसान जथेबंदियां हवाला दिंदियां कि 400-500 साड़ियां जथेबंदियां, उहदे विच्चों 40 असी नुमाइंदे आउंदे आ, हजे दू छोटा असी की कर लईए कमेटी वाला सिलसिला। पर सवाल कोई होवेगा, हुण 19 नूं दसवां गेड़ छोटी कमेटी क्यों चाहुंदा है केंद्र? बैठक तो बाहर आ के किसान आगूआं ने ते खेतीबाड़ी मंत्री हरण ने की किया, पहलां सुन लईए। गलबात के बावजूद भी वह कोई अल्टरनेटिव साढ़े को नहीं लैके आए। साढ़े वालों ये भी जो तुम सौदा की उन्होंने वापस ले लो, जो 1955 वाला कानून है वही रहन दो। ते पर वो जदों खाने तो बाद कि कुछ प्रपोजल लैके आने नहीं लैके आए। दूसरे कानून बारे उन्होंने यही रिहाड़े रहे इस गलते भी वह कानून जी ठीक ने, तुम उस सौदा कर लो, कोई अल्टरनेट कोई विकल्प लैके आओ। ये उत्ते असल गल फसी रही है, जिवें अगे होंगी सी उवें अज दी रही है। ए कुल मिला के कह दो 120% ये बेसिट्टा गल। सुप्रीम कोर्ट के उत्ते जिहड़ा कि बहुती जिहड़ी कि बहस नहीं हुई, उहदे तां असीं इक्को ही गल कही हैगी भी जिहड़े वह जिहड़ा भी तुसीं पहलां तुसीं भी करदे रहे हो, जो पार्लीमेंट ने यह बनाया तो पार्लीमेंट ही रद्द करे सुप्रीम, वो जो चार व्यक्ति है वो थोड़े नूं स्याणे ने कि साडे नूं स्याणे है, वह तो थोड़े पक्ष च बोलते रहे हैं। तो भुपिंदर मान आ जिहड़ा पंजाब वाला, वो एक मीटिंग तो भी जो पहले ही इस्तीफा दे गया, तो दूजा का भी पता कोई नहीं गा भी इस करके उन्होंने कमेटियां कमूटियां जाना पाओ, अपनी गलबात जी चलती है टेबल टाक यू जो है सिरे लाओ। सुप्रीम कोर्ट के मामले में बताया कि ना हम सुप्रीम कोर्ट गए, ना हमको सुप्रीम कोर्ट ने नोटिस दिया, ना सुप्रीम कोर्ट ने हमको कोई खबर की कमेटी की, तो हम कमेटी के पास किस आधार पर जाएंगे? दो ही बिंदु है, MSP पे कानून बने, तीन कानून वापसी, इसी बात पे मीटिंग खत्म हुई है। इसी पे खत्म होगी, यही बात है, 50 दिन में यहां से ही शुरू हो रही, यही खत्म हो रही। सर 19 जनवरी को मीटिंग के मेन मुद्दे क्या क्या रहेंगे? दो ही मुद्दे रहेंगे, MSP पर कानून और तीन बिल वापसी। लग रहा है कि 26 जनवरी से पहले सरकार मान जाएगी? नहीं मानने, ऐसे कैसे मान जाएगी सरकार? कोर्ट के प्रति हम सबकी प्रतिबद्धता है और आने वाले कल में भी रहेगी, इसमें किसी को कोई शंका नहीं होनी चाहिए। सुप्रीम कोर्ट ने जो निर्णय दिया है उस निर्णय का भारत सरकार स्वागत करती है। सुप्रीम कोर्ट ने जो कमेटी मध्यस्थता के लिए और सुनने के लिए बनाई है, वह कमेटी जब भारत सरकार को बुलाएगी तो हम उस कमेटी के समक्ष भी अपना पक्ष प्रस्तुत करेंगे और अपनी बात निश्चित रूप से रखेंगे। तुम्हें यह सब कुछ सुन लिया, तो वड्डा सवाल इको पूछा जाएगा इस डिबेट में, वड्डा सवाल असं यह पूछा खेती कानून के किसान के केंद्र में बैठकों के दौर पिछे कि पॉलिटिक्स, इस सवाल पर बहस करा। तो पैनल साड़ा मौजूद हैगा, उन्होंने तारुफ करा रहा राजीव गदारा, स्वराज इंडिया के हरियाणा के इंचार्ज है, जय किसान अंदोलन जुड़े हुए हैं। वसीम राजा भारतीय जनता पार्टी के बुलाए है, राणा बलजीत सिंह चहल कांग्रेस के बुलाए है, प्रोफेसर मनजीत सिंह पोलिटिकल एनालिस्ट ने, सारे मेहमानों का बहुत स्वागत करते हैं जी। सब तो पहला सवाल वसीम राजा तुहानू करना चाहवांगे। वसीम राजा सर, ये छोटी कमेटी क्यों वार वार डिमांड करते पे हो? पहला तुसी कमेटी का जिक्र करते पे सी, सुप्रीम कोर्ट ने एक कमेटी बनाती, उन्दे विच किसान जा नहीं रहे गए, तुहाडे लिए दिक्कत खड़ी होगी कि तुसी ज़्यादा किसानों नाल गलबात नहीं कर पा रहे, छोटी कमेटी की डिमांड क्यों करते तुसी वार वार कि 5 मैंबरी कमेटी बना लो? देखो केपी जी, गल इदां कि जद किसी मसले दे विच लंबी गलबात हो जावे, बैठकों का दौर लगातार चलिया, जिहड़े जिहड़े सुझाव सारे ही संगठनों के जिन्हें भी संगठन सरकार नाल बैठते सी उन्होंने सुझाव सरकार तक आए, तो जदों किसी निष्कर्ष ते पहुंचना होंदा, जदों इहनूं
नतीजे ते पहुंचना ते जिन्नी छोटी कमेटी होएगी उन्नी जल्दी नतीजे ते पहुंचना संभव हुंदा। सर कानून के सर कानून जिहड़ा पास होया सी, एक मिनट वसीम राजा जी, किसान तर्क दिंदे आ कानून जिन्हां ने पास कीता सीगा उत्थे किन्ने मैंबर बैठे सर पार्लीमेंट च? देखो किसानां दा जिहड़ा तर्क है वह भी ठीक है, पर सरकार दी जिहड़ी नीति सीगी किते ना किते किसानां दी आमदन वधाउण वास्ते छोटी कमेटी दे सीमित रहो सर। छोटी कमेटी नूं मनाउणा सौखा हुंदा कि इधर एक अद्धा लीडर इधर उधर करके उन्हें गलबात करनी सौखी हो जाऊगी? गैर रस्मी गलबात कर लेंगे, मसौदा ले लेंगे, उस कोई फिट कर लेंगे गोटियां, चलो मना लेंगे, किसान अंदोलन खत्म कर देंगे, ये कहानी होंगी है कि होंगे की सर? थोड़ी पॉलिटिक्स समझा दो सर मैनू। देखो इदां दी कोई गल नहीं केपी सिंह जी, केपी सिंह स्पष्ट गल है कि जिन्नियां जिहड़ी वड्डी कमेटी सी उहनां नाल बैठकां हो चुकियां, लगातार बैठकां दा दौर चलिया, कई स्तर दी बैठक हो चुकी है, आपां इहनूं समअप करना, जदों समअप करन दी वारी आउंदी सारी कमेटियां दे सुझाव आ चुके आ सरकार को। चलो जिहड़े जिहड़े मसले वसीम राजा जी, मैं थोड़ा जिहा अगला सवाल कर देवां तुहानूं, तुसीं जिहड़ा तर्क दे रहे हो, तुहाडे तर्क विच वी दम हो सकदा वसीम राजा, तुहाडे तर्क विच वी दम हो सकदा। हाँ एक तर्क होर लै लो सर, किसान जथेबंदियां पांच मैंबरी कमेटी बना लेंदियां, प्रधानमंत्री साहब नाल सीधी मीटिंग करा दो ते मसला हल कर दो, मसौदा पहलां तुहानूं दे देणगे, ऐ हो जूगा? प्रधानमंत्री साहब सीधी बैठक कर लैण, क्योंकि हजे तक तो बोले नहीं गए उह। देखो पहला कमेटी तो बना छोटी, उस तो बाद अगली कार्रवाई है, पहले अच्छा, सरकार दे जड़ी गल सरकार पहला कह रही है छोटी कमेटी बना दे, पहला छोटी कमेटी बना के लेके ते जान, उस तो बाद अगली स्टेप भी सरकार मन्नेगी, यानी कि हर चीज किसान कर सरकार ने जिहड़े सुझाव इन्हां दे मन्ने, छोटी कमेटी दे नाल की फर्क पैंदा मैनूं एक चीज़ समझा दो। दूजा सवाल यह है सर कि जे प्रधानमंत्री साहब नाल बैठक हो जाती है छोटी कमेटी बना के मसले का हल निकल सकता है? अरजी गुदारा जी, सर मसले का हल तो निकलता है, तीन काले कानून जो किसान विरोधी कानून ने उन्होंने वापस लिया जाए, MSP दे फसलों की खरीद की गारंटी का कानून बनाया जाए, इस तो बाद गलबात की कोई गल है। जी छोटी कमेटी की गल है, मैं पूछना चाहना, बार बार किसान जथेबंदियां कहंदियां ने, अज कह रहे हैं कि जी हुण आखिरी दौर की गल है, शुरू तो ही तुसीं कह रहे हो छोटी कमेटी बना लो, फिर यह तो कोई गल है नहीं कि उत्थे 40 बंदे जाते हैं तो 40 जी आपकी गल रखने लग पैंदे ने, यह तो कदे नहीं असीं सुनिया, उत्थे तो गल करके जाते हैं कि साढ़े चार आगू जिहड़े ने साडी गल रखणगे, ते उह गल उहनां दी इक्को ही है कि पहले बार उहनां दस्सदा कि इह कानून किवें गलत ने ते क्यों वापस लैणे चाहीदे ने, इहनूं रिपील क्यों करना चाहीदा, हुण उहनां दी इक्को ही गल है। इहदे वास्ते छोटी कमेटी वड्डी कमेटी दी लोड़ कित्थे है? जे प्रधानमंत्री भी गल करना चाहण, प्रधानमंत्री भी आपदी सलाह कर लैण, इहनां लोकां दे सामणे आ के बह के गल कर लैण ते गल करके रिपील कर देण, किन्नी क वड्डी गल है? प्रधानमंत्री नूं एड्डी ईगो दा शिकार क्यों होणा चाहीदा? असल च मैनूं लगदा प्रधानमंत्री देश दे विच कोई भी होए वह इस तरह की ईगो का शिकार कदे होया नहीं, पर इतने दो गल्लां ने, एक तो यह इमेज जो बनाया हुआ है कि कदे वापस नहीं फैसले लेंदे, दूजे जो कारपोरेट का दबाव है वह इन्ना ज्यादा दबाव है कि प्रधानमंत्री तो सरकार पूरी की पूरी गलबात भी अगे चलाने वास्ते सक्षम नहीं गी, या उन्होंने दबाव हेठ इन्नी ज्यादा इन्ना चंदा उन्होंने इलेक्शन च लेंदे ने, इन्ने फायदे लेंदे ने, तो उन्होंने सारा कुछ सौंपना है, खेती भी सौंपने का प्रोग्राम है, इस करके छोटी कमेटी इशू नहीं गा। छोटी कमेटी के नाते बार बार ये मैसेज देना चाहते, कदे कहंदे ने तुसीं जी कमेटी बना लो, कदे कहंदे सुप्रीम कोर्ट ने कमेटी बनाई उहदे नाल गल कर लो, कदे फलानी चीज कर लो, कदे फलानी चीज कर लो, असल च फिर एक बार ये भी कहा कि तुसीं एजेंडा दे दिओ, जो एजेंडा देता उस तो बाद फिर गल उत्ते के पी जी, असल च सरकार की नीयत यह है कि लोगों के विच दस सके कि असीं गल कर रहे हैं, किसान जिद्दते अड़े ने इस गल, किसान कोई गल सुनन नूं तैयार नहीं, यह मैसेज दे के कामयाब होना चाहते हैं जिहड़ी संभव नहीं गा। ठीक है राणा बलजीत, चल ये छोटी कमेटी वाला सुनेहा जो राजीव गुदारा कह रहे, तुहानू भी इउं लगता तुसीं तां इस पूरे मामले दे विच आपदी वक्खरी तौर ते सियासत भी कर रहे हो, जंतर मंतर ते पहुँच गए तुसीं, होर जिहड़ा तुसीं आपदे अनाउंस किए हुए सीगे प्रदर्शन वह भी किए तुसीं? देखो केपी सिंह जी, पहली गल तां जिहड़ी तुसीं कर रहे हो आपदी पॉलिटिक्स कर रहे हो, ये पॉलिटिक्स नहीं असीं कर रहे, पहले दिन तो किसान जथेबंदियां दा इक्को ही सीगा, तुसीं कह सकते हो बस इंस्ट्रक्शन ला लो कि जी जेड़ा भी ने भी आउणा किसान अंदोलन दे जो पिछे होके बह जाए, किसी पॉलिटिशियंस नूं अलाउड नहीं है इत्थे। चलो मैं ऐड ऑन कर देना, मैं आपदे सवाल दे विच ऐड ऑन कर देना राणा चल, राणा चल मैं तुहाडी गल दे विच ऐड ऑन कर रहा हां, राणा चल
राणा चल मैं तुहाडी गल विच ऐड ऑन कर रहा तुहाडी गल विच ऐड ऑन कर रहा मेरा सवाल इस करके सीगा तुसी कह रहे असी सियासत नहीं कर रहे तुसी इन्ने दिनों तो जंतर मंतर ते बैठे हो अज गांधी परिवार उत्थे पहुँच गया फटाफट सेंटर वालों भी कार्रवाई होगी ये वो सियासत करते पे है कि मीडिया को एक मुद्दा इहो जिहा दिता जाए कि पॉलिटिक्स से गल होवे किसानों की गल खत्म हो जाए राणा बजी चल अज सुभाविक तौर दे उपर राहुल गांधी जी उतो पहुंचे सीगे उस जगह दे उपर गल करन वास्ते गुरप्रीत औजला होरां नाल ते उहनां दे नाल साडे दूसरे रवनीत बिट्टू होरां दे नाल जदों उत्थे जाके इहनां नूं लग्गिया कि उत्थे पहुंच के राहुल गांधी पहुंच गया नाल दी नाल ही उत्थे पुलिस भेजती ते दूसरी गल आ गई जिहड़ी तुसीं वारी वारी इह गल ना कहा करो कि पॉलिटिक्स करदे हो कि जिहड़े पॉलिटिशियंस हैगे साफ सुथरे पॉलिटिशियंस दा पार्टी दे उह किसान नहीं हैगे कि साडा कोई हक नहीं उत्थे जाके कोई किसानां दी गल करन दा कि सानूं कोई राइट नहीं है कि साडे अंदर कोई इस प्रति है नहीं कि सहनशीलता कि जी साडे किसानां नाल धक्का हो रहा जदों किसानां ने इक्को ही गल निबेड़ती वी भाई इत्थे कोई पॉलिटिशियन अलाउड नहीं हैगे पर साडे अंदर दर्द असी अदा कर रहे हां उस प्रति उस पंडाल च बैठन तो नहीं मना किया किसान जथेबंदियों ने तो पंडाल च बैठन तो नहीं मना किया झंडा चक्कन तो मना किया सब जगह तो किया महाराज विच शरारती बंदे बहुत ज्यादा बैठे हैं उत्थे जेडे बादल पार्टी दे जां होर पार्टियां ने भी विच भर के बंदे उत्थे जदों जांदे आ किसी भी पार्टी का बंदा उत्थे जाके जिंदाबाद मुर्दाबाद करन वाले भर के आ ओह पिंडां चों ग्रुप भर रखे आ चलो हालांकि इस प्रति राजेवाल जी ने स्पष्टी हालांकि इस प्रति राजेवाल जी ने स्पष्टीकरण दिता भी जेडे इदां दे लोग आ ओह साडे लोग नहीं है ठीक ठीक है शरारती तुहानू भी लगदे पे उत्थे बैठे हुए चलो एक छोटा ब्रेक लवांगे ब्रेक तो वापस आवांगे ब्रेक तो वापस आके सवाल भी हो गया कि सुप्रीम कोर्ट की बनाई कमेटी ते किते सरकार संकट में तो नहीं फस गई तो फिर एक सवाल होर भी होगा इस अंदोलन में NIA की एंट्री क्यों वापस आके पूछूंगा जरूर खेती कानून किसानों के केंद्र च बैठकों के दौर पिछे कि पॉलिटिक्स है रसमनजीत सिंह सुप्रीम कोर्ट ने एक कमेटी बनाई उनके एक मैंबर अपने आप आउट हो गए ने हुण वार बार एजेंडा दोहराया जा रहा सरकार वालों छोटी कमेटी बना लो सुप्रीम कोर्ट की बनाई कमेटी तो हुण जिहड़ी छोटी कमेटी डिमांड है जिहड़ी वार बार उठ रही है रसमनजीत सिंह इन्हां दोनों कमेटियां दे विचाले सरकार नूं सर फायदा की है नुकसान की रसमनजीत देखो कोई गल नहीं है मैनूं इह लगदा कि असल च इन्हां नूं सरकार नूं इह समझ नहीं पै रही कि लोगों की बेभरोसगी सरकार भी न्यायपालिका से भी किन्ने वे पद्धर से हो चुकी है कमेटी अजे बनी नहीं सी किसानों ने फैसला करके कहता कि असी किसी कमेटी च जाना नहीं किसान अपना केस कोर्ट च ले जाना नहीं चाहते तुसी ये गल नू आप सोचो कि जेडे किसान प्रधानमंत्री ना मीटिंग की मंग कर रहे आ तुसी भी हुणे क्या और जेड़े होम मिनिस्टर ना 13 किसान लीडर मीटिंग कर चुके आ जिथे सारिया गल्लां होईयां वह हुण थले आके इन्हां कमेटियां नाल गल करनगे जिन्हों अज भी तोमर साहब कह रहे सीगे कि उन्हां नाल गल करनी चाहीदी आ असीं भी करांगे वह तो पवाड़े भी खुद जाड़िया दे आर पार्ट ऑफ द प्रॉब्लम्स वह तो जिहड़ा एजेंडा हैगा सारा लिबरल एजेंडा उही तो लेख लिख लिख के इन्हां नूं समझाउंदे आ कि इंज करो तुहाडा फायदा इंज आ अडानिया का इंज आ अंबानिया का इंज आ तो किवें असी उजाड़ा किसानों का कर सकते हैं जो ये बंदे सारे साफ नज़र आ रहे हैं छोटी होन या वड्डी होन वो नहीं है मैनू लगता मैनू बड़े अफसोस ना कहना पैंदा कि सुप्रीम कोर्ट ने हालांकि चलो कुछ तो पहला इन्हां दी आप ही इन्हां दे सीनियर जजा ने कहता सी कि इत्थे सारा कुछ ठीक नहीं है 2-2.5 साल पहला हुण तो उन्होंने अपना जलूस कढ लिया बहुत ज़्यादा जलूस कढ लिया कि एक बच्चा भी गल नूं समझदा कि जेडे बंदे खुद प्रॉब्लम का हिस्सा होण ते उन्हां नूं प्रॉब्लम सॉल्व करन लई जानी तुसीं रख लिया ये तो है कि जिवें बिल्ली नूं दुध ही राखी बिठा दिता ये कदे पॉसीबल होया दूसरी गल जिहड़ी मैनूं सब तो हैरानी की गल ये KP सिंह जी लग रही है कि की इस तरीके ना ये कोई हुण किसे पेशेंस का जिहड़ा इन्हां दा सिद्ध क्या किसानां दा उहदा इम्तिहान लैणा चाहुंदे आ लगातार एक तो बाद दूजी तीजी नौवीं हुण दसवीं मीटिंग कोई एंडलैस और मैनू ये लगता कि प्रधानमंत्री जिन्हों सारे अपने गुरु घंटाल समझते वो चार चीज़ों के फस गए एक तो वह RSS वो कह रही है कि आ तुसी की कीता इनू हल करो पार्टी के अंदर जेडे विरोधी धड़ा वह भी उन्होंने दबा अडानिया अंबानिया का दबा तो इधरों किसान लीडरशिप का दबा
ਇਹ ਕਿਵੇਂ ਨਿਕਲ ਪਾਉਣਗੇ ਮੈਨੂੰ ਲੱਗਦਾ ਇਹ ਹੋ ਮੈਨੂੰ ਮੈਨੂੰ ਪੂਰਾ ਸ਼ੱਕ ਲੱਗ ਰਿਹਾ ਕਿ ਕਿਸੇ ਨਾ ਕਿਸੇ ਦਿਨ ਇਹ ਕੁਰਸੀ ਤੋਂ ਹਟਾ ਦੇਣਗੇ ਲੋਕ ਇਹਨਾਂ ਨੂੰ ਕਿਉਂਕਿ ਜੇ ਇਸੇ ਤਰ੍ਹਾਂ ਹੀ ਵੱਧਦਾ ਰਿਹਾ ਮੈਨੂੰ ਨਹੀਂ ਲੱਗਦਾ ਮੈਨੂੰ ਤਾਂ ਲੱਗਦਾ ਇੱਕ ਵੈਲ ਪਲੈਨਡ ਵੈਲ ਆਰਕੈਸਟਰਡ ਇਹ ਮੂਵ ਆ ਪਾਰਟੀ ਦੇ ਅੰਦਰੋਂ ਕਿ ਪ੍ਰਧਾਨ ਮੰਤਰੀ ਤੋਂ ਬਚਾਓ ਇੰਨਾ ਤਾਂ ਚੜ ਗਿਆ ਆ ਕਿ ਜਿਹਦੇ ਬਗੈਰ ਮੋਦੀ ਹੈ ਤਾਂ ਮੁਮਕਿਨ ਚੱਲ ਪਿਆ ਇਹਨੂੰ ਪਰਾਂ ਹਟਾ ਕੇ ਕਿਸੇ ਹੋਰ ਨੂੰ ਲਿਆਉਣਗੇ ਮੈਨੂੰ ਇਹ ਪੂਰਾ ਸ਼ੱਕ ਹੁੰਦਾ ਨਹੀਂ ਤੇ ਕੀ ਸਵਾਲ ਪੈਦਾ ਹੈ ਕਿ ਬਾਰ ਬਾਰ ਮੀਟਿੰਗਾਂ ਬਾਰ ਬਾਰ ਮੀਟਿੰਗਾਂ ਬਾਰ ਬਾਰ ਮੀਟਿੰਗਾਂ ਇਹਨੂੰ ਇੰਨਾ ਲਟਕਾਉਣ ਦਾ ਦੂਸਰੀ ਜਿਹੜਾ ਮੈਨੂੰ ਸ਼ੱਕ ਲੱਗ ਰਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ 26 ਦੀ ਇਹ ਤਰੀਕ ਦੀ ਵੇਟ ਕਰ ਰਿਹਾ ਉਦੋਂ ਤੱਕ ਪੋਸਟਪੋਨ ਕਰੀ ਜਾਣਗੇ ਇਹਨਾਂ ਦੀ ਉਮੀਦ ਆ ਕਿ ਸ਼ਾਇਦ ਉਦੋਂ ਕਿਸੇ ਕਿਸਮ ਦੀ ਕਿਤੇ ਨਾ ਕਿਤੇ ਵਾਇਲੈਂਸ ਹੋ ਜਾਏ ਤੇ ਕੁੱਟ ਕਟਾਪੇ ਵੱਲ ਨੂੰ ਸਾਰੀ ਗੱਲ ਚੱਲ ਪਏ ਇਹ ਬਹੁਤ ਹੀ ਪਰਨੀਸ਼ੀਅਸ ਏਜੰਡੇ ਹੈਗੇ ਆ ਮੈਨੂੰ ਇਹਨਾਂ ਗੱਲਾਂ ਤੇ ਪੂਰਾ ਸ਼ੱਕ ਲੱਗਦਾ ਕੇਪੀਸੀ ਠੀਕ ਵਸੀਮ ਰਾਜਾ ਤੁਹਾਡੇ ਤੇ ਇੱਕ ਤਾਂ ਇਹਨਾਂ ਨੇ ਤੁਹਾਡੀ ਪਾਰਟੀ ਤੇ ਡਾਊਟ ਖੜਾ ਕੀਤਾ ਉਹਦਾ ਤੁਸੀਂ ਜਵਾਬ ਦੇਣਾ ਨਹੀਂ ਦੇਣਾ ਤੁਹਾਡੀ ਮਰਜ਼ੀ ਆ ਪਰ ਜਿਹੜਾ ਇਹਨਾਂ ਨੇ ਇਹ ਡਾਊਟ ਖੜਾ ਕੀਤਾ ਕਿ ਤੁਸੀਂ ਜਾਣ ਬੁੱਝ ਕੇ ਮੀਟਿੰਗਾਂ ਮੀਟਿੰਗਾਂ ਕਰਕੇ ਵਿੱਚ ਕੋਈ ਸ਼ਰਾਰਤ ਕਰਨਾ ਚਾਹੁੰਦੇ ਹੋ ਇਹ ਸ਼ਰਾਰਤ ਦੇ ਵਿਚਾਲੇ ਸਵਾਲ ਇਹ ਹੈਗਾ ਤੁਸੀਂ NIA ਦੇ ਜਿਹੜੇ ਉਸ ਨੂੰ ਹਥਿਆਰ ਬਣਾ ਕੇ ਵਰਤ ਰਹੇ ਹੋ ਉਹ ਤੁਹਾਡੇ ਦੇ ਇਲਜ਼ਾਮ ਕਿਸਾਨ ਜਥੇਬੰਦੀਆਂ ਲਾਇਆ ਵਸੀਮ ਰਾਜਾ ਦੇਖੋ ਜੀ ਗੁਪੀ ਸਿੰਘ ਜੀ ਇਹ ਜਿਹੜੇ ਭਰਾ ਮੇਰੀ ਵੱਡੀਆਂ ਵੱਡੀਆਂ ਗੱਲਾਂ ਕਰਕੇ ਗਏ ਨੇ ਮੈਂ ਇੱਕ ਸਪਸ਼ਟ ਗੱਲ ਦੱਸਦਾ ਕਿ ਸਰਕਾਰ ਜਿਹੜੀ ਆ ਸਰਕਾਰ ਦੀ ਨੀਤੀ ਤੇ ਨੀਅਤ ਦੋਨਾਂ ਹੀ ਕਿਸਾਨਾਂ ਦੇ ਨਾਲ ਨੇ ਇਹ ਲੋਕ ਕਿਹੜੇ ਨੇ ਜਿਹੜੇ ਕਿ ਇਸ ਕਿਸਾਨ ਅੰਦੋਲਨ ਨੂੰ ਗੁੰਮਰਾਹ ਕਰਕੇ ਭਟਕਾ ਕੇ ਰਸਤੇ ਤੋਂ ਦੂਸਰੇ ਪਾਸੇ ਲੈ ਕੇ ਜਾ ਰਹੇ ਨੇ ਸਰਕਾਰ ਦੇ ਨਾਲ ਜਿਹੜੀ ਗੱਲਬਾਤ ਹੋ ਰਹੀ ਆ ਤੁਸੀਂ ਪਹਿਲੇ ਦੌਰ ਦੀਆਂ ਬੈਠਕਾਂ ਨੂੰ ਦੇਖੋ ਪਹਿਲੇ ਦੌਰ ਦੇ ਵਿੱਚ ਜਿਹੜੀ ਬੈਠਕ ਹੋਈ ਕਿਸਾਨਾਂ ਦੀ ਕਿਸਾਨ ਭਰਾਵਾਂ ਦੀ ਜੋ ਜੋ ਮੰਗ ਸੀ ਕਿ ਖੇਤੀਬਾੜੀ ਵਸੀਮ ਰਾਜਾ ਜੀ ਸੁਣ ਲਓ ਪਹਿਲੀ ਗੱਲ ਤਾਂ ਸਰ ਇਹ ਮੰਚ ਭਾਸ਼ਣ ਦੇਣ ਲਈ ਨਹੀਂ ਹੈਗਾ ਸਰ ਜੇ ਤੁਸੀਂ ਸਰ ਸਵਾਲ ਦਾ ਜਵਾਬ ਨਹੀਂ ਦੇ ਸਕਦੇ ਸਰ ਤੇ ਸਵਾਲ ਪਾਸ ਔਨ ਕਰ ਦਿਓ ਸਰ ਪਰ ਸਰ ਇੱਦਾਂ ਗੋਲ ਗੋਲ ਨਾ ਘੁਮਾਓ ਸਰ ਇੱਕ ਮਿੰਟ ਵਸੀਮ ਰਾਜਾ ਜੀ ਇੱਦਾਂ ਨਹੀਂ ਸਰ ਚੱਲੂਗਾ ਮੈਂ ਤੁਹਾਨੂੰ ਬੜਾ ਸਧਾਰਨ ਸਵਾਲ ਕੀਤਾ ਸਰ ਕਿਸਾਨ ਜਥੇਬੰਦੀਆਂ ਨੇ ਇਹ ਸਵਾਲ ਚੁੱਕਿਆ ਕਿ ਤੁਸੀਂ NIA ਦੀ ਦੁਰਵਰਤੋਂ ਕਿਉਂ ਕਰ ਰਹੇ ਹੋ ਇਹਦਾ ਜਵਾਬ ਦਿਓ ਵਸੀਮ ਰਾਜਾ ਜੀ ਕੋਈ ਸਾਡੀ ਕੋਈ ਵੀ ਸਰਕਾਰ ਜਿਹੜੀ ਸਰਕਾਰ ਦੀ ਕਿਸੇ ਵੀ ਏਜੰਸੀ ਦਾ ਦੁਰਵਰਤੋਂ ਨਹੀਂ ਕੀਤੀ ਜਾ ਰਹੀ ਨਾ ਕੀਤਾ ਜਾ ਰਿਹਾ ਨਾ ਸਾਡੀ ਸਰਕਾਰ ਕਰਦੀ ਆ ਜਿਹੜੀਆਂ ਸਰਕਾਰਾਂ ਪਹਿਲਾਂ ਇੱਦਾਂ ਕੰਮ ਕਰਦੇ ਰਹੀ ਉਹ ਸਰਕਾਰ ਤੇ ਲਾਛਣ ਲਾਉਂਦੇ ਆ ਇਹ ਲੋਕ ਉਹ ਨੇ ਜਿਹੜੇ ਕਿ ਰਾਸ਼ਟਰ ਦੇ ਨਾਲ ਦੇਸ਼ ਦੇ ਨਾਲ ਖੜੇ ਨਹੀਂ ਸੁਪਰੀਮ ਕੋਰਟ ਦੇ ਨਾਲ ਸੁਪਰੀਮ ਕੋਰਟ ਦੇ ਫੈਸਲੇ ਨੂੰ ਨਹੀਂ ਮੰਨਦੇ ਪਏ ਸਰਕਾਰ ਦੇ ਜੋ ਜੋ ਡਿਮਾਂਡ ਸੀ ਉਹ ਸਰਕਾਰ ਨੇ ਮੰਨੀ ਉਸ ਤੋਂ ਬਾਅਦ ਵੀ ਉਹਦਾ ਵਿਰੋਧ ਕਰ ਰਹੇ ਆਪਣੀ ਕਿਤੇ ਨਾ ਕਿਤੇ ਰਾਜਨੀਤਿਕ ਗੋਟੀ ਸੇਕ ਰਹੇ ਨੇ ਪੰਜਾਬ ਦੇ ਵਿੱਚ ਇਹਨਾਂ ਸਾਰੀਆਂ ਪੋਲੀਟੀਕਲ ਪਾਰਟੀਆਂ ਦੀ ਜ਼ਮੀਨ ਜਿਹੜੀ ਆ ਸਰ ਕਿਸਾਨਾਂ ਦਾ ਸਵਾਲ ਹੈ ਸਰ ਕਿਸਾਨ ਵੀ ਪੋਲਿਟਿਕਸ ਕਰਦੇ ਪਏ ਸਰ ਵਸੀਮ ਰਾਜਾ ਜੀ ਸਰ ਤੁਸੀਂ ਵਾਰ ਵਾਰ ਪੋਲਿਟਿਕਸ 'ਤੇ ਆ ਜਾਂਦੇ ਸਰ ਮੈਂ ਪੋਲੀਟੀਕਲ ਪਾਰਟੀਆਂ ਦਾ ਸਵਾਲ ਹੀ ਨਹੀਂ ਕਰ ਰਿਹਾ ਸਰ ਮੈਂ ਕਿਸਾਨਾਂ ਦਾ ਸਵਾਲ ਸਰ ਕਿਸਾਨ ਰਾਜਨੀਤਿਕ ਰੋਟੀਆਂ ਸਿੱਖਦੇ ਪਏ ਆ ਕਿਸਾਨ ਗੋਟੀਆਂ ਫਿੱਟ ਕਰਦੇ ਪਏ NIA ਦਾ ਨਾਮ ਲੈ ਕੇ ਦੇਖੋ ਕਿਸਾਨ ਨਹੀਂ ਕਿਸਾਨ ਭਰਾਵਾਂ ਦੀ ਗੱਲ ਨਹੀਂ ਕਿਸਾਨ ਭਰਾ ਬਾਕੀ ਸਟੇਟ ਦੇ ਸਟੇਟਾਂ ਦੇ ਵਿੱਚ ਵੀ ਰਹਿ ਰਹੇ ਜਿਨ੍ਹਾਂ ਨੇ ਸਰਕਾਰ ਦਾ ਸਮਰਥਨ ਕੀਤਾ ਇਹ ਉਹ ਲੋਕ ਨੇ ਜਿਹੜਾ ਆਪਣੇ ਸਰਕਾਰ ਦੇ ਇਹਨਾਂ ਨੂੰ NIA ਦਾ ਪਤਾ ਹੀ ਨਹੀਂ ਕੋ ਗੱਲ ਦਾ ਤੁਸੀਂ NIA ਦਾ ਇਹਨਾਂ ਨੂੰ ਪਤਾ ਹੀ ਨਹੀਂ ਗੱਲ ਦਾ ਜੇ ਪਤਾ ਹੋਵੇ ਤਾਂ ਜਵਾਬ ਦੇਣ ਚਲੋ ਠੀਕ ਹੈ ਵਸੀਮ ਰਾਜਾ ਠੀਕ ਹੈ ਸਰ NIA ਦਾ ਤੁਹਾਨੂੰ ਪੁੱਛੀ ਜਾਂਦਾ ਤੁਸੀਂ ਉਹਦਾ ਜਵਾਬ ਦਿਓ ਹਾਂ ਉਹ ਐਕਚੁਅਲੀ ਚਲੋ ਠੀਕ ਹੈ ਸਰ ਵਸੀਮ ਰਾਜਾ ਜੀ ਠੀਕ ਹੈ ਅਰਜੀ ਗੁਦਾਰਾ ਮੈਨੂੰ ਐਂ ਕਿਉਂ ਲੱਗਦਾ ਕਿ ਪੋਲੀਟੀਕਲ ਡਿਬੇਟ ਕਰਨੀ ਬੜੀ ਸੌਖੀ ਹੁੰਦੀ ਹੈ ਇੱਕ ਦੂਜੇ ਦੇ ਇਲਜ਼ਾਮ ਲਾਓ ਤੇ ਨਿਕਲ ਜਾਓ ਅੰਦਰ ਕਿਸਾਨ ਜਥੇਬੰਦੀਆਂ ਨੇ ਸਵਾਲ ਖੜਾ ਕੀਤਾ NIA ਵਾਲਾ ਅਰਜੀ ਗੁਦਾਰਾ ਉਹ ਸਰ ਕਿਉਂ ਸਵਾਲ ਖੜਾ ਹੋ ਰਿਹਾ ਅਰਜੀ ਗੁਦਾਰਾ ਸਰ ਮੈਨੂੰ ਲੱਗਦਾ ਸਵਾਲ ਹੋਰ ਵੀ ਖੜਾ ਹੋਣਾ ਚਾਹੀਦਾ ਸੀ ਤੁਹਾਨੂੰ ਮੈਂ ਸੂਚਨਾ ਦੱਸਦੇ ਹਾਂ ਬਨਾਰਸ ਦੇ ਵਿੱਚ ਸਾਡੇ ਸਾਥੀ ਇਕਰਾਮ ਜਨਮ ਨੇ 20 ਤਰੀਕ ਨੂੰ ਆ ਗਏ ਸੀ ਉਹ ਇੱਥੇ ਉਹਦੇ 10-12 ਦਿਨ 15 ਦਿਨ ਮੂਵਮੈਂਟ ਦੇ ਵਿੱਚ ਰਹੇ ਉਹਨਾਂ ਦੇ ਨਾਲ ਬਨਾਰਸ ਦੇ ਹੋਰ ਸਾਥੀ ਜਿਹੜੇ ਪ੍ਰਧਾਨ ਮੰਤਰੀ ਦੀ ਪਾਰਲੀਮੈਂਟਰੀ ਕੋਨਸਟੀਚੁਐਂਸੀ ਹੈ ਉੱਥੋਂ ਲੋਕ ਆਏ ਉਹਨਾਂ ਨੂੰ ਗੁੰਡਾ ਐਕਟ ਦੇ ਤਹਿਤ ਉੱਥੇ ਨੋਟਿਸ ਦੇ ਦਿੱਤਾ ਗਿਆ ਤੇ ਉਹਨਾਂ ਨੂੰ ਸੱਦਿਆ ਜਾ ਰਿਹਾ ਤੇ ਉਹਨਾਂ ਦੇ ਗੁੰਡਾ ਐਕਟ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਤੁਸੀਂ ਇਸ ਅੰਦੋਲਨ ਦੇ ਵਿੱਚ ਹਿੱਸਾ ਲੈ ਰਹੇ ਹੋ ਇਹ UP ਦੇ ਵਿੱਚ ਇਹ ਹੋ ਰਿਹਾ ਬਹੁਤ ਤੇਜ਼ੀ ਨਾਲ ਹੋ ਰਿਹਾ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਟਰਾਂਸਪੋਰਟਰਸ ਨੂੰ NIA ਨੇ ਨੋਟਿਸ ਦਿੱਤਾ ਹੈ ਉਹ ਸਿਰਫ ਕਾਨੂੰਨ ਦਾ ਦੁਰਉਪਯੋਗ ਕਰਨ ਤੋਂ ਇਲਾਵਾ ਏਜੰਸੀਆਂ ਦਾ ਦੁਰਉਪਯੋਗ ਕਰਨ ਤੋਂ ਇਲਾਵਾ ਕੋਈ ਕੰਮ ਹੋ ਹੀ ਨਹੀਂ ਸਕਦਾ ਅਦਰਵਾਈਜ਼ ਜੇ ਕੋਈ ਮਦਦ ਕਰਦਾ ਹੈ ਜੋ ਕਿਸੇ ਪਾਸੇ ਖੜਾ ਹੁੰਦਾ ਹੈ ਆਪਦੇ ਰਿਸੋਰਸਿਸ ਨੂੰ ਉਹਦੇ ਨਾਲ ਸਹਿਯੋਗ ਕਰਦਾ ਹੈ ਉਹਦੇ ਤੇ ਕਾਹਦੀ ਕਾਰਵਾਈ ਉਹਦੇ ਤੇ NIA ਕਿੱਥੋਂ ਵਿੱਚ ਆ ਗਈ ਪੰਜਾਬ ਜੇ ਕੋਈ ਕਾਨੂੰਨ ਦੀ ਉਲੰਘਣਾ ਕਰਦਾ ਪੰਜਾਬ ਪੁਲਿਸ ਕਾਰਵਾਈ ਕਰ ਲੈਂਦੀ ਉਹਦੇ ਇਹ ਕੀ ਹੋਇਆ ਕਿ ਤੁਸੀਂ NIA ਦੇ ਨੋਟਿਸ ਦੇਈ ਜਾਓਗੇ ਫਿਰ ਗੋਲ ਗੋਲ ਕਰੀ ਜਾਓ ਕਿ ਨਹੀਂ ਜੀ ਸਾਨੂੰ ਤਾਂ ਉੱਥੇ ਅਸੀਂ ਤਾਂ ਕੋਈ ਦੁਰਉਪਯੋਗ ਨਹੀਂ ਕਰਦੇ ਇਹ ਕਹਿਣਾ ਕਿ ਦੁਰਉਪਯੋਗ ਕਰ ਰਹੇ ਨੇ ਕਿ ਨਹੀਂ ਕਰ ਰਹੇ ਕਾਫੀ ਨਹੀਂ ਗਾ ਫੈਕਟਸ ਦੱਸਦੇ ਨੇ ਜੇ NIA ਨੇ ਨੋਟਿਸ ਦਿੱਤਾ ਜੇ ਬਨਾਰਸ ਦੇ ਵਿੱਚ ਗੁੰਡਾ ਐਕਟ ਦੇ ਵਿੱਚ ਨੋਟਿਸ ਦੇ ਕੇ ਬੁਲਾਇਆ ਜਾ ਰਿਹਾ ਲੋਕਾਂ ਨੂੰ ਅੰਦੋਲਨ ਤੋਂ ਡਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਇਹ ਏਜੰਸੀਆਂ ਦਾ ਦੁਰਉਪਯੋਗ BJP ਕਰ ਰਹੀ ਹੈ
ਇਹ ਬਿਲਕੁਲ ਸਾਫ ਹੋਣਾ ਚਾਹੀਦਾ। ਕੇਪੀ ਜੀ ਇੱਕ ਗੱਲ ਮੈਂ ਹੋਰ ਕਹਿਣਾ ਚਾਹੁੰਦਾ, ਸਾਡੇ ਕਾਂਗਰਸ ਦੇ ਸਾਥੀ ਨੇ ਕਿਹਾ ਕਿ ਜੀ ਉੱਥੇ ਅਸੀਂ ਇਸ ਕਰਕੇ ਨਹੀਂ ਜਾ ਰਹੇ ਕਿ ਉੱਥੇ ਇਹ ਜਿਹੇ ਤੱਤੋਂ ਬੈਠੇ ਨੇ ਕਿ ਨਹੁੱਲੜਬਾਜ਼ੀ ਕਰ ਦੇਣਗੇ, ਨਾਰੇਬਾਜ਼ੀ ਕਰ ਦੇਣਗੇ। ਮੈਂ ਇਹਨਾਂ ਨੂੰ ਸੂਚਨਾ ਦੇਣਾ ਚਾਹੁੰਦਾ ਕਿ ਹਰਿਆਣੇ ਦੇ ਅਧਿਆਕਸ਼ ਨੇ ਕਾਂਗਰਸ ਦੇ ਮੈਡਮ ਸ਼ੈਲਜਾ ਜੀ, ਉਹ ਟੀਕਰੀ ਬਾਰਡਰ ਤੇ ਦੋ ਤਿੰਨ ਵਾਰ ਜਾ ਚੁੱਕੇ ਨੇ, ਦੀਪਿੰਦਰ ਹੁੱਡਾ ਵੀ ਗਏ, ਪਰ ਮੈਂ ਤਾਂ ਕਦੇ ਨਹੀਂ ਸੁਣਿਆ ਕਿ ਉਹਨਾਂ ਦੀ ਕਿਸੇ ਨੇ ਇਸ ਤਰ੍ਹਾਂ ਦੇ ਨਾਰੇਬਾਜ਼ੀ ਕਰਕੇ ਉਹਨਾਂ ਨੂੰ ਵਾਪਸ ਭੇਜ ਦਿੱਤਾ ਹੋਵੇ। ਇਸ ਕਰਕੇ ਉੱਥੇ ਬੈਠੇ ਲੋਕਾਂ ਨੂੰ ਇਸ ਤਰ੍ਹਾਂ ਰੇਖਾਂਕਿਤ ਨਾ ਕਰੋ, ਜਿਹਨੂੰ ਬੀਜੇਪੀ ਵੀ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਹੋ ਸਕਦਾ ਕਿਤੇ ਸਰ ਪਲੀਜ਼ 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 ਦਾਰਾ ਸਾਹਿਬ ਪਲੀਜ਼ ਇੱਕ ਪੂਰੀ ਹੋ ਲੈਣ ਦਿਓ। ਬਦਾਰਾ ਸਰ ਗੱਲ ਪੂਰੀ ਹੋ ਲੈਣ ਦਿਓ। ਮੈਂ ਰਾਣਾ ਜੀ ਆ ਰਿਹਾ ਤੁਹਾਡੇ ਕੋਲ, ਰਾਣਾ ਜੀ ਆ ਰਿਹਾ, ਆ ਰਾਣਾ ਜੀ ਆ ਰਿਹਾ ਤੇ ਤੁਹਾਡਾ ਗੱਲ ਲੈਂਦਾ ਕਰ ਬੜਾ ਖੁਸ਼ ਹੁੰਦਾ ਕਿ ਤੁਸੀਂ ਆਪਦੀ ਪੀੜ ਤੇ ਬਹੁਤ ਸਿੱਖਣ ਨੂੰ ਮਿਲੂਗਾ, ਪਰ ਤੁਸੀਂ ਐਦਾਂ ਦੀ ਗੱਲ ਕਰਕੇ ਤੇ ਪੋਲਿਟਿਕਸ ਨਾ ਕਰੋ। ਗੁਰਪ੍ਰੀਤ ਔਜਲਾ ਜਾ ਕੇ ਆਏ ਆ, ਗੁਰਜੀਤ ਔਜਲਾ, ਗੁਰਜੀਤ ਔਜਲਾ ਜਾ ਕੇ ਆਏ ਆ। ਅੱਗੇ ਗੱਲ ਵਿੱਚੋਂ ਜਾ ਸੁਣ ਲਓ ਪਰ ਪਹਿਲਾਂ ਮੇਰੀ ਗੱਲ, ਤੁਸੀਂ ਇਸ ਗੱਲ ਤੋਂ ਕਿਉਂ ਘਬਰਾ ਰਹੇ ਹੋ? ਮੈਂ ਤੁਹਾਨੂੰ ਫੈਕਟ ਦੱਸਦਾ, ਇੱਕ ਮਿੰਟ ਪਲੀਜ਼ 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 ਇਦਾਂ ਨਾ ਕਰੋ, ਪਲੀਜ਼ ਇਦਾਂ ਨਾ ਕਰੋ। ਕਾਫੀ ਨਹੀਂਗਾ ਉਹ ਲੋਕਾਂ ਜਿੱਥੇ ਬੈਠੇ ਅੰਦੋਲਨਕਾਰੀਆਂ ਨੂੰ ਇਸ ਤਰ੍ਹਾਂ ਰੇਖਾਂਕਿਤ ਕਰਨਾ ਠੀਕ ਨਹੀਂ। ਜਾਣ ਕੇ ਚਲੋ ਚਲੋ ਆਪਾਂ ਇੱਕ ਛੋਟਾ ਬ੍ਰੇਕ ਲੈ ਲਈਏ, ਆਪਾਂ ਇੱਕ ਛੋਟਾ ਬ੍ਰੇਕ ਲੈ ਲਈਏ, ਸ਼ਾਂਤੀ ਰੱਖੋ, ਥੋੜੀ ਸ਼ਾਂਤੀ ਰੱਖੋ, ਥੋੜੀ ਸ਼ਾਂਤੀ ਰੱਖੋ। ਚਲਦੀ ਡਿਬੇਟ ਦੇ ਛੋਟੇ ਜੁਗਿੰਦਰ ਯਾਦਵ ਦੇ ਉੱਪਰ ਕਿਸੇ ਨੇ ਇਲਜ਼ਾਮ ਲਾਇਆ ਸੀ, ਮੈਂ ਉੱਥੇ ਇਹ ਗੱਲ ਕੀਤੀ ਸੀ ਵੀ ਐਦਾਂ ਦੀਆਂ ਗੱਲਾਂ ਘਟੀਆਂ ਗੱਲਾਂ ਭਾਈ ਨਾ ਕਰੋ। ਉਸੇ ਤਰ੍ਹਾਂ ਮੈਂ ਤੁਹਾਨੂੰ ਵੀ ਕਹਿਣਾ ਇਹ ਜੀਆਂ ਘਟੀਆਂ ਗੱਲਾਂ ਨਾ ਕਰੋ। ਖੇਤੀ ਕਾਨੂੰਨਾਂ ਤੇ ਕਿਸਾਨਾਂ ਤੇ ਕੇਂਦਰ ਚ ਬੈਠਕਾਂ ਦੇ ਦੌਰ ਵਿੱਚ ਕਿਹੜੀ ਪੋਲਿਟਿਕਸ? ਵਸੀਮ ਰਾਜਾ ਜੀ, ਸਰ ਤੁਸੀਂ ਖੇਤੀ ਕਾਨੂੰਨਾਂ 'ਤੇ ਗੱਲ ਕਰਨਾ ਚਾਹ ਰਹੇ ਸੀਗੇ ਪਹਿਲੇ ਸੈਗਮੈਂਟ ਦੇ ਵਿੱਚ, ਉਦੋਂ ਆਪਣਾ ਸਵਾਲ ਹੋਰ ਸੀਗਾ। ਸਰ ਪੰਜ ਫਾਇਦੇ ਗਿਣਾ ਸਕਦੇ ਹੋ ਸਰ ਤੁਸੀਂ ਖੇਤੀ ਕਾਨੂੰਨਾਂ ਦੇ? ਫਿਲਹਾਲ ਤਾਂ ਹੋਲਡ 'ਤੇ ਆ, ਰੋਕੇ ਹੋਏ ਆ, ਪੰਜ ਫਾਇਦੇ ਸਰ? ਦੇਖੋ ਇਹ ਪੰਜ ਫਾਇਦੇ ਤੁਹਾਡੇ ਸਾਹਮਣੇ ਹੀ ਆ। ਕਿਸਾਨਾਂ ਨੂੰ ਜੇ ਕਿਸਾਨਾਂ ਦੀ ਫਸਲ ਦਾ ਰੇਟ ਜੇ ਕੋਈ ਬਾਹਰਲਾ ਵਪਾਰੀ ਆ ਕੇ ਵੱਧ ਰੇਟ ਦੇ ਉੱਤੇ ਕੋਈ ਫਸਲ ਖਰੀਦਦਾ ਤੇ ਕਿਸਾਨਾਂ ਨੂੰ ਫਾਇਦਾ ਹੋਣਾ ਨਾ, ਕਿਸੇ ਹੋਰ ਨੂੰ ਤਾਂ ਫਾਇਦਾ ਨਹੀਂ ਹੋ ਜਾਂਦਾ। ਅੱਛਾ, ਨਾਲ ਕੰਟਰੈਕਟ ਫਾਰਮਿੰਗ ਦੇ ਵਿੱਚ, ਕੰਟਰੈਕਟ ਫਾਰਮਿੰਗ ਦੇ ਨਾਲ ਨਾਲ ਜਿਹੜੇ ਕਿਸਾਨਾਂ ਦੇ ਅਕੋਰਡਿੰਗ ਟੂ ਵਪਾਰੀ ਜੇ ਕੋਈ ਫਸਲ ਦਾ ਕੰਟਰੈਕਟ ਕਰਦਾ, ਠੇਕਾ ਕਰਦਾ, ਜਿਹੜਾ ਪੰਜਾਬ ਦੇ ਵਿੱਚ ਪਹਿਲਾਂ ਵੀ ਠੇਕੇਦਾਰੀ ਹੁੰਦੀ ਆਈ ਆ, ਉਹਦੇ ਨਾਲ ਕਿਸਾਨਾਂ ਨੂੰ ਫਾਇਦਾ ਹੋਣਾ। ਕਿਸਾਨਾਂ ਦੇ ਬਹੁਤ ਸਾਰੇ ਫਾਇਦੇ ਆ, ਕਿਸਾਨਾਂ ਦੀ ਆਮਦਨ ਵਧੇਗੀ ਇਸ ਕਾਨੂੰਨ ਦੇ ਨਾਲ, ਕਿਸਾਨਾਂ ਕਿਸਾਨਾਂ ਦੀ ਆਮਦਨ ਵਧਾਉਣ ਦਾ ਪ੍ਰਯਾਸ ਕਰ ਰਹੀ ਹੈ ਸਾਡੀ ਸਰਕਾਰ। ਅਸੀਂ ਹਰ ਪੱਖੋਂ ਅੱਜ ਤੱਕ ਜੋ ਕਿਸਾਨਾਂ ਵਾਸਤੇ ਕਿਸੇ ਵੀ ਪੋਲੀਟੀਕਲ ਪਾਰਟੀ ਨੇ ਕਿਸੇ ਵੀ ਸਰਕਾਰਾਂ ਨੇ ਨਹੀਂ ਸੀ ਕੀਤਾ, ਉਹ ਭਾਰਤੀ ਜਨਤਾ ਪਾਰਟੀ ਦੀ ਸਰਕਾਰ। ਠੀਕ ਹੈ ਠੀਕ ਹੈ ਵਸੀਮ ਰਾਜਾ ਜੀ, ਵਸੀਮ ਰਾਜਾ ਜੀ, ਮੈਂ ਪੰਜ ਫਾਇਦੇ ਪੁੱਛੇ ਸੀਗੇ। ਤੁਸੀਂ ਕਿਹਾ ਵੀ ਕਿਸਾਨਾਂ ਦੀ ਆਮਦਨ ਵਧਾ ਰਹੇ ਹਾਂ ਅਸੀਂ, ਕੰਟਰੈਕਟ ਫਾਰਮਿੰਗ ਦਾ ਤੁਸੀਂ ਜ਼ਿਕਰ ਕੀਤਾ, ਇੱਕ ਤੁਸੀਂ ਇਹ ਗੱਲ ਕੀਤੀ ਕਿ ਆਜ਼ਾਦ ਹੈ ਕਿਸਾਨ, ਕਿਤੇ ਮਰਜ਼ੀ ਜਾ ਕੇ ਆਪਦੀ ਫਸਲ ਵੇਚ ਸਕਦਾ। ਮੇਰਾ ਪਹਿਲਾ ਜਿਹੜਾ ਤੁਸੀਂ ਫਾਇਦਾ ਗਿਣਾਇਆ ਸਰ ਪੰਜਾਂ 'ਚੋਂ, ਮੈਂ ਪੰਜ ਪੁੱਛੇ ਸੀ ਅਤੇ ਤਿੰਨ ਗਿਣਾਏ ਆ, ਤਿੰਨ ਫਾਇਦੇ ਤੁਹਾਨੂੰ ਲੱਗਦੇ ਆ ਇਹ। ਮੇਰੇ ਪਹਿਲੇ ਸਵਾਲ ਦਾ ਜਵਾਬ ਦੇ ਦਿਓ ਵਸੀਮ ਰਾਜਾ ਜੀ, ਕਿ ਇਸ ਤੋਂ ਪਹਿਲਾਂ ਕਿਸਾਨ ਆਜ਼ਾਦ ਨਹੀਂ ਸੀ, ਕਿਸਾਨ ਕਿਤੇ ਵੀ ਆਪਦੀ ਫਸਲ ਨਹੀਂ ਵੇਚ ਸਕਦੇ ਸੀ? ਦੇਖੋ ਕਿਸਾਨਾਂ ਦੇ ਵਿੱਚ ਇਸ ਤੋਂ ਪਹਿਲਾਂ ਫਸਲ ਬਾਹਰ ਵੇਚਣ ਦੇ ਵਿੱਚ ਬਹੁਤ ਦਿੱਕਤ, ਜਿਹੜੀ ਹੁਣ ਤੱਕ ਜਿਹੜਾ ਕਾਨੂੰਨ ਆ ਰਿਹਾ ਉਸ ਕਾਨੂੰਨ ਦੇ ਵਿੱਚ ਵਸੀਮ ਰਾਜਾ ਜੀ, ਵਸੀਮ ਰਾਜਾ ਜੀ, ਦੂਸਰੇ ਸਟੇਟਾਂ ਦੇ ਵਪਾਰੀ ਪਹਿਲੇ ਨਾਲੋਂ ਜ਼ਿਆਦਾ ਵਪਾਰੀ, ਵਸੀਮ ਰਾਜਾ ਜੀ, ਵਸੀਮ ਰਾਜਾ ਜੀ, ਕਿਸਾਨਾਂ ਦੀ ਫਸਲ, ਵਸੀਮ ਰਾਜਾ ਜੀ, ਉਹਨਾਂ ਨੂੰ ਇੱਕ ਵਪਾਰ ਕਰਨ ਦਾ ਵਿਕਲਪ ਦਿੱਤਾ ਜਾ ਰਿਹਾ ਹੈ। ਠੀਕ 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 ਹੈ, ਜਦੋਂ ਤੱਕ ਖੇਤੀ ਠੀਕ ਠੀਕ ਹੈ, ਵਸੀਮ ਰਾਜਾ ਜੀ, ਵਸੀਮ ਰਾਜਾ, ਵਸੀਮ ਰਾਜਾ, ਵਸੀਮ ਰਾਜਾ, ਵਸੀਮ ਰਾਜਾ ਜੀ, ਵਸੀਮ ਰਾਜਾ ਜੀ, ਸਰ ਸੁਣ ਵੀ ਲਿਆ ਕਰੋ ਨਾ, ਅੱਗੇ ਸੁਣ ਵੀ ਲਿਆ ਕਰੋ ਸਰ, ਆਪਾਂ ਭਾਸ਼ਣ ਦੇਣ ਲੱਗ ਪੈਂਦੇ ਹਾਂ। ਸਰ ਦੇਸ਼ ਵਿੱਚ ਕਿੰਨੇ ਪਰਸੈਂਟ ਮਾਰਜਨਲ ਫਾਰਮਰ ਹੈ, ਛੋਟੇ ਛੋਟੇ ਕਿਸਾਨ ਹੈ, ਤੁਹਾਨੂੰ ਪਤਾ ਇਸ ਗੱਲ ਦਾ ਵਸੀਮ ਰਾਜਾ ਜੀ? ਬਿਲਕੁਲ ਜੀ ਬਿਲਕੁਲ, ਮੈਂ ਇੱਕ ਸਪਸ਼ਟ ਗੱਲ ਹੈ, ਜਿਹੜੇ ਜਿਹੜੇ ਆਪਣੇ ਜਿਹੜੇ ਵੱਡੇ ਸਟੇਟ ਹੈ, ਯੂਪੀ ਬਿਹਾਰ ਹੈ ਨਾ ਸਰ, ਕਿੰਨੇ ਪਰਸੈਂਟ ਹੈ ਮਾਰਜਨਲ ਫਾਰਮਰ ਸਰ, ਮਾਰਜਨਲ ਫਾਰਮਰ ਸਰ ਕਿੰਨੇ ਪਰਸੈਂਟ ਹੈ ਸਰ, ਕਿੰਨੇ ਪਰਸੈਂਟ ਹੈ ਸਰ, ਵਸੀਮ ਰਾਜਾ ਜੀ ਕਿੰਨੇ ਪਰਸੈਂਟ ਹੈ ਮਾਰਜਨਲ ਫਾਰਮਰ? ਤੁਹਾਡੇ ਖੇਤੀਬਾੜੀ ਮੰਤਰੀ ਸਰ ਸੰਸਦ ਦੇ ਵਿੱਚ ਪਾਰਲੀਮੈਂਟ ਵਿੱਚ ਬਿਆਨ ਦਿੰਦੇ ਆ 86% ਮਾਰਜਨਲ ਫਾਰਮਰ ਹੈ, ਤੁਸੀਂ ਆਪਦੇ ਮੰਤਰੀ ਨੂੰ ਨਹੀਂ ਸੁਣਦੇ ਸਰ ਵਸੀਮ ਰਾਜਾ ਜੀ? ਹਾਂ ਪ੍ਰਸਮਜੀਤ ਸਿੰਘ, ਠੀਕ ਹੈ ਸਰ, ਠੀਕ ਹੈ, 86% ਮਾਰਜਨਲ ਫਾਰਮਰ ਸਰ ਬਾਹਰ ਜਾ ਕੇ ਆਪਦੀਆਂ ਫਸਲਾਂ ਵੇਚੂਗਾ ਸਰ, ਕਾਰਪੋਰੇਟਸ ਨਾਲ ਕਿਵੇਂ ਉਹ ਮੁਕਾਬਲਾ ਕਰ ਲੂਗਾ? ਵਸੀਮ ਰਾਜਾ ਜੀ ਕਦੇ ਪ੍ਰੈਕਟੀਕਲ ਸੋਚਿਆ ਕਰੋ। ਹਾਂ ਪ੍ਰਸਮਜੀਤ ਸਿੰਘ, ਇਹ ਜਿਹੜਾ ਉਹਨਾਂ ਦਾ ਵਪਾਰੀਕਰਨ ਕਰ ਰਹੇ ਆ ਜਾਂ ਖੇਤੀ ਦਾ ਕਾਰਪੋਰੇਟ ਕਾਰਪੋਰੇਟਾਈਜੇਸ਼ਨ, ਯਾਨੀ ਇਹਨੂੰ ਕਿ ਕਾਰਪੋਰੇਟਾਂ ਦੇ ਹੱਥ ਦੇਣਾ ਚਾਹੁੰਦੇ ਆ ਖੇਤੀ ਨੂੰ, ਇਹ ਬਹੁਤ ਹੀ ਖਤਰਨਾਕ ਆ। ਸਾਰੀ ਦੁਨੀਆ ਦੇ ਵਿੱਚ ਖੇਤੀ ਇੱਕ ਵਪਾਰ ਨਹੀਂ, ਜਿਹੜੀ ਹੁਣੇ ਇਹਨਾਂ ਨੇ ਸ਼ਬਦ ਵਰਤਿਆ ਕਿ ਵਪਾਰ, ਇਹਨੂੰ
ਕੰਪੀਟੀਟਿਵ ਵਪਾਰ ਬਣਾਉਣਾ ਚਾਹੁੰਦੀ ਹੈ। ਕਿਤੇ ਵੀ ਨਹੀਂ ਬਣਿਆ, ਮੈਨੂੰ ਦੱਸੋ ਤਾਂ ਕਿਹੜੇ ਦੇਸ਼ ਦੇ ਵਿੱਚ ਵਪਾਰ ਬਣਿਆ ਇਹਦਾ, ਕਿ ਅਮਰੀਕਾ 'ਚ ਬਣਿਆ, ਯੂਰਪ 'ਚ ਬਣਿਆ, ਫਰਾਂਸ 'ਚ ਬਣਿਆ, ਇੰਗਲੈਂਡ 'ਚ ਬਣਿਆ, ਕਿੱਥੇ ਬਣਿਆ? ਉਹ ਸਾਰੀ ਜਗ੍ਹਾ ਖੇਤੀ ਇੱਕ ਸਮਾਜ ਭਲਾਈ ਹੀ ਹੈ। ਜੇ ਜੇ ਕੰਪੀਟੀਟਿਵ ਹੋਵੇ ਤਾਂ ਫਿਰ ਇਹਨੇ ਨੇ 100-100%, 200-200, 300-300% ਤੱਕ ਅੱਜ ਵੀ ਸਬਸਿਡਾਈਜ਼ ਕੀਤਾ ਜਾਂਦਾ ਹੈ ਖੇਤੀ ਨੂੰ। ਅਮਰੀਕਾ ਦੀ ਮੈਂ ਗੱਲ ਕਰ ਰਿਹਾ ਜਿੱਥੇ ਸਿਰਫ 1.5% ਲੋਕ ਜਿਹੜੇ ਆ ਖੇਤੀ ਦੇ ਵਿੱਚ ਹੈਗੇ, ਸਿਰਫ 1.5%, ਯਾਨੀ ਹਜ਼ਾਰਾਂ ਹਜ਼ਾਰਾਂ ਏਕੜ ਦੇ ਫਾਰਮ ਆ ਜਿੱਥੇ ਹੈਲੀਕਾਪਟਰਾਂ ਦੇ ਨਾਲ ਜਾ ਕੇ ਤੁਸੀਂ ਸਪਰੇ ਕਰਦੇ ਆ, ਵੱਡੀ ਵੱਡੀ ਮਸ਼ੀਨਰੀ ਆ, ਆਟੋਮੇਸ਼ਨ ਹੋਈ ਆ, ਕਾਟਨ ਵੀ ਜਿਹੜੀਆਂ ਮਸ਼ੀਨਾਂ ਦੇ ਨਾਲ ਪਿਕਿੰਗ ਹੁੰਦੀ ਆ, ਸਾਰਾ ਆਪਾਂ ਜਾਣਦੇ ਹਾਂ ਨਾ, ਉੱਥੇ ਵੀ ਘਾਟੇ 'ਚ ਆ। ਤੇ ਜਿਹੜੇ ਤੁਹਾਡੇ 86% ਆ ਛੋਟੇ ਛੋਟੇ ਕਿਸਾਨ, ਚਾਹੀਦਾ ਇਹ ਸੀ ਕਿ ਉਹਨਾਂ ਦੇ ਤੁਸੀਂ ਕੋਆਪਰੇਟਿਵ ਬਣਾਉਂਦੇ, ਕੋਆਪਰੇਟਿਵ ਬਣਵਾ ਕੇ ਦੂਰ ਦੂਰ ਉਹਨਾਂ ਦੀ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਭਾਵੇਂ ਉਹ ਫੁੱਲ ਬੀਜਦੇ, ਭਾਵੇਂ ਸਬਜ਼ੀਆਂ, ਭਾਵੇਂ ਫਲ ਫਰੂਟ, ਵੇਚਣ ਦਾ ਸਾਧਨ ਬਣਦੇ। ਤੁਸੀਂ ਤਾਂ ਉਹਨਾਂ ਦਾ ਪੱਠਾ ਬਿਠਾਉਣ ਲਈ ਚੱਲ ਪਏ ਆ, ਤੁਸੀਂ ਤਾਂ ਉਹਨਾਂ ਨੂੰ ਖੇਤੀ 'ਚੋਂ ਬਾਹਰ ਸੁੱਟਣ ਲਈ ਚੱਲ ਪਏ ਆ ਕਿ ਹੁਣ ਮੁਕਾਬਲਾ ਕਰਨਗੇ। ਮੁਕਾਬਲਾ ਕਾਰਪੋਰੇਟ ਦਾ 2 ਏਕੜ 2.5 ਏਕੜ ਵਾਲਾ ਕਦੀ ਨਹੀਂ ਕਰ ਸਕਦਾ, ਤੁਹਾਨੂੰ ਇਹ ਪਤਾ। ਤੁਸੀਂ ਉਹਨਾਂ ਨੂੰ ਬਾਹਰ ਕੱਢ ਕੇ ਸਾਰਿਆਂ ਨੂੰ ਤੇ ਉੱਥੇ ਮੈਦਾਨ ਖਾਲੀ ਅਡਾਨੀਆਂ ਦੀ ਕਰਨਾ ਆ, ਇਹ ਬੜੀ ਦੁੱਖ ਦੀ ਗੱਲ ਆ। ਇਹ ਕਿਸਾਨਾਂ ਨੂੰ ਪਤਾ, ਇਹ ਸਾਰੀ ਪੰਗੇ ਦੀ ਪਵਾੜੇ ਦੀ ਜੜ ਆ। ਇਸ ਲਈ ਇਹ ਛੱਡ ਦਿਓ ਤੁਸੀਂ, ਜਿਹੜਾ ਵਪਾਰ ਵਪਾਰ ਨਹੀਂ ਹੈ, ਖੇਤੀ ਸਾਰੀ ਦੁਨੀਆ 'ਚ ਵੀ ਤੇ ਸਾਡੇ ਪੰਜਾਬ 'ਚ ਵੀ ਤੇ ਸਾਰੇ ਦੇਸ਼ ਦੇ ਵਿੱਚ ਇੱਕ ਸਮਾਜ ਭਲਾਈ ਵਾਂਗੂ ਹੀ ਲਿਆ ਜਾਊ, ਉਹਨੂੰ ਕੰਪਨਸੇਟ ਕਰਨਾ ਹੀ ਕਰਨਾ ਪਊ। ਠੀਕ ਹੈ ਰਾਣਾ ਜੀ, ਚੱਲ ਮੈਂ ਉਸੇ ਵਿਸ਼ੇ ਤੇ ਵਾਪਸ ਆ ਰਿਹਾ। ਰਾਣਾ ਜੀ ਚੱਲ, ਤੁਹਾਨੂੰ ਇਹ ਕਿਉਂ ਲੱਗਦਾ ਪਿਆ ਕਿ ਬੈਠਕਾਂ ਜਾਣ ਬੁੱਝ ਕੇ ਕੀਤੀਆਂ ਜਾ ਰਹੀਆਂ ਤੇ ਇਹਦੇ ਪਿੱਛੇ ਕੋਈ ਸ਼ਰਾਰਤ ਵੀ ਹੋ ਸਕਦੀ ਹੈ? ਰਾਣਾ ਬਲਜੀਤ ਚੱਲ, ਦੇਖੋ ਕੇਪੀ ਸਿੰਘ ਜੀ, ਪਹਿਲੀ ਗੱਲ ਤਾਂ ਇਹ ਜਿਹੜਾ ਮੋਦੀ ਦੇ 26 ਤਰੀਕ ਦਾ ਸਭ ਤੋਂ ਵੱਡਾ ਧੜਕੂ ਆ ਤੇ ਗੱਲ ਦੇ ਵਿੱਚ ਹੱਡੀ ਬਣਿਆ ਵਾ, ਉਹ 26 ਤਰੀਕ ਦੀ ਆ, ਕਿਉਂਕਿ ਮੋਦੀ ਨੂੰ, ਖੈਰ ਹਰੇਕ ਬੰਦਾ ਜਿਹੜਾ ਖੁਦ ਡਰਿਆ ਬੰਦਾ, ਉਹਨਾਂ ਨੂੰ ਆਏ ਲੱਗਦਾ ਹੁੰਦਾ ਰਾਤ ਨੂੰ ਥੋੜਾ, ਜਿਵੇਂ ਆਪਾਂ ਕਹਿ ਦਈਏ ਵੀ ਨਿੰਮ ਵੀ ਆਏ ਲੱਗਦਾ ਵੀ ਕੋਈ ਬੰਦਾ ਖੜਾ, ਉਹਨੂੰ ਆਏ ਲੱਗ ਰਿਹਾ ਵੀ 26 ਤਰੀਕ ਨੂੰ ਪਤਾ ਨੀ ਕੀ ਕਿਸਾਨ ਕਰ ਦੇਣਗੇ, ਤੇ ਉਦੋਂ ਪਹਿਲਾਂ ਥੋੜਾ ਥੋੜਾ ਕਰਕੇ ਮੀਟਿੰਗਾਂ ਦਾ ਦੌਰ ਚਲਾ ਰਹੇ ਆ ਵੀ ਕਿਤੇ ਨਾ ਕਿਤੇ, ਚਲੋ ਜੇ ਕੋਈ ਫੈਸਲਾ ਆਉਂਦਾ, ਜਿਵੇਂ ਕੋਰਟ ਦੀ ਗੱਲ ਚੱਲੀ ਸੀ ਸੁਪਰੀਮ ਕੋਰਟ ਨੂੰ, ਉਹ ਕਹਿੰਦੇ ਸੀ ਵੀ ਸਟੇ ਤੇ ਪਾ ਦਿਓ ਇਸ ਗੱਲ ਨੂੰ, ਉਹਨਾਂ ਨੂੰ ਆਏ ਸੀ ਹੋਲਡ ਤੇ ਰੱਖ ਕੇ, ਉਦੋਂ ਬਾਅਦ ਦੇ ਵਿੱਚ ਭਾਈ ਇਹ ਜੇ 2 ਸਾਲ ਦਾ 2.5 ਸਾਲ ਦਾ ਜਿੰਨਾ ਹੋਊਗਾ, ਚਲੋ ਸਾਡੇ ਰਾਣਾ ਚੱਲ ਤੁਹਾਨੂੰ ਤੁਹਾਨੂੰ ਇਉਂ ਤਾਂ ਨੀ ਲੱਗਦਾ ਕਿ ਤੁਹਾਨੂੰ ਇਉਂ ਤਾਂ ਨੀ ਲੱਗਦਾ ਰਾਣਾ ਚੱਲ ਕਿਸਾਨ ਪਰੇਡ ਰਾਣਾ ਚੱਲ ਤੁਹਾਨੂੰ ਇਉਂ ਤਾਂ ਨੀ ਲੱਗਦਾ ਕਿ ਸੁਪਰੀਮ ਕੋਰਟ ਦੀ ਜਿਹੜੀ ਕਮੇਟੀ ਬਣਾਈ ਹੋਈ ਹੈ, ਜਿਹੜੇ 2 ਮਹੀਨੇ ਦਾ ਉਹਨਾਂ ਵਕਤ ਦਿੱਤਾ ਹੋਇਆ, ਉਦੋਂ ਤੱਕ ਇਹ ਬੈਠਕਾਂ ਚਲੀਆਂ ਜਾਣਗੀਆਂ, ਇਉਂ ਲੱਗਦਾ? ਨਹੀਂ ਨਹੀਂ, ਮੇਰੀ ਗੱਲ ਸੁਣੋ ਜੀ, ਜਦੋਂ ਸੁਪਰੀਮ ਜਿਹੜੀਆਂ ਬੈਠਕਾਂ ਦਾ ਅੰਤ ਹੱਲ ਉਦੋਂ ਹੀ ਹੋਣਾ ਜਦੋਂ ਸਾਡੇ 41 ਮੈਂਬਰਾਂ ਦੇ ਨਾਲ ਮੋਦੀ ਸਾਹਿਬ ਡਾਇਰੈਕਟ 1-to-1 ਆਪ ਗੱਲ ਕਰਨਗੇ, ਉਹਨਾਂ ਚਿਰ ਕੋਈ ਹੱਲ ਨੀ ਹੋਣਾ, ਨਾ ਤੋਮਰ ਦੇ ਹੱਥ ਦੇ ਵਿੱਚ ਆ, ਨਾ ਪਿਊਸ਼ ਗੋਇਲ ਦੇ ਹੱਥ ਦੇ ਵਿੱਚ ਆ, ਇਹ ਬਸ ਕਿਤੇ ਨਾ ਕਿਤੇ ਲਮਕ ਲਮਕਈਆ ਚੱਲ ਰਿਹਾ। ਸਰਕਾਰ, ਮੈਨੂੰ ਜਿੱਥੋਂ ਤੱਕ ਲੱਗਦਾ, ਸਰਕਾਰ ਬੈਕਫੁੱਟ ਤੇ ਆਉਣਾ ਚਾਹੁੰਦੀ ਆ, ਪਰ ਉਹਨਾਂ ਦੇ ਉੱਪਰ ਜੋ ਇੱਕ ਪ੍ਰੋਫੈਸਰ ਸਾਹਿਬ ਵੀ ਪਹਿਲਾਂ ਗੱਲ ਕਰ ਚੁੱਕੇ ਆ ਕਿ ਮੋਦੀ ਸਾਹਿਬ ਦੀ ਗੱਲ ਜੀ ਉਹ ਫੈਸਲਾ ਲੈ ਕੇ ਵਾਪਸ ਨਹੀਂ ਲੈਂਦੇ, ਉਹ ਗੱਲ ਕਿਤੇ ਨਾ ਕਿਤੇ ਅੜ ਰਹੀ ਆ, ਪਰ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਕਿ ਜਲਦੀ ਤੋਂ ਜਲਦੀ ਮੁੱਕ ਜੇ, ਕਿਉਂਕਿ 4 ਡਿਗਰੀ ਦਾ ਟੈਂਪਰੇਚਰ ਦੇ ਵਿੱਚ ਬਹੁਤ ਜ਼ਿਆਦਾ ਠੰਡ ਆ, ਜਿੱਥੇ ਕਿ ਛੋਟੇ ਛੋਟੇ ਬੱਚੇ ਤੇ ਸਾਡੀਆਂ 70-72 ਦੇ ਕਰੀਬ ਉੱਥੇ ਜਾਨਾਂ ਜਾ ਚੁੱਕੀਆਂ। ਠੀਕ ਹੈ ਅਰਜੀਵ ਦਾਰਾ, ਅਰਜੀਵ ਦਾਰਾ, ਇੱਕ ਸੁਪਰੀਮ ਕੋਰਟ ਦੀ ਜਿਹੜੀ ਕਮੇਟੀ ਸੀ ਉਹਦੇ ਵਿੱਚੋਂ ਇੱਕ ਮੈਂਬਰ ਆਊਟ ਹੋ ਚੁੱਕੇ, ਤੁਹਾਨੂੰ ਪਤਾ, ਸਾਨੂੰ ਰੀਆਰਡਰ ਦਾ ਇੰਤਜ਼ਾਰ ਕਰਨਾ ਪਊਗਾ, ਉਸ ਤੋਂ ਬਾਅਦ ਅਸੀਂ ਅਗਲੀਆਂ ਪ੍ਰੋਸੀਡਿੰਗ ਹੁੰਦੀਆਂ ਦੇਖ ਸਕਦੇ ਹਾਂ ਕਮੇਟੀ ਕਦੋਂ ਪਹਿਲੀ ਬੈਠਕ ਕਰਦੀ ਹੈ, ਕਿਉਂਕਿ ਉਹਦੇ ਵਾਸਤੇ ਵੀ ਇੱਕ ਸਮਾਂ ਨਿਸ਼ਚਿਤ ਕੀਤਾ ਹੋਇਆ, 10 ਦਿਨਾਂ ਵਿੱਚ ਪਹਿਲੀ ਬੈਠਕ, 2 ਮਹੀਨਿਆਂ ਦੇ ਵਿੱਚ ਰਿਪੋਰਟ ਦੇਣੀ। ਅਰਜੀਵ ਦਾਰਾ, ਉਹ ਰਿਪੋਰਟ ਕਿਹੋ ਜਿਹੀ ਹੋਊਗੀ ਜਿਹਨਾਂ ਸਾਹਮਣੇ ਕਿਸਾਨ ਪੇਸ਼ ਨਹੀਂ ਹੋਣਗੇ ਜਿਹੜੇ ਅੰਦੋਲਨ ਕਰ ਰਹੇ ਆ, ਅਤੇ ਇਹ ਕਮੇਟੀ ਦੀ ਹੁਣ ਅਗਲੀ ਕਿਸ ਤਰੀਕੇ ਨਾਲ ਕਾਰਵਾਈ ਰਹਿਣ ਵਾਲੀ ਹੈ ਅਰਜੀਵ ਦਾਰਾ, ਜਦੋਂ ਇੱਕ ਮੈਂਬਰ ਬਾਹਰ ਹੈ? ਜੀ, ਜਿਹੜੇ ਰਿਜਾਈਨ ਕਰ ਚੁੱਕੇ ਉਹਨਾਂ ਬਾਰੇ ਵੀ ਆਪਾਂ ਜਾਣਦੇ ਹਾਂ, ਬਾਕੀ 3 ਮੈਂਬਰ ਉਹਨਾਂ ਬਾਰੇ ਵੀ ਜਾਣਦੇ ਹਾਂ, ਤੇ ਕਮੇਟੀ, ਕੋਈ ਵੀ ਕਮੇਟੀ, ਇਹ 4 ਮੈਂਬਰ ਹੋਣ ਜਾਂ ਕੋਈ ਹੋਰ 4 ਮੈਂਬਰ ਜਿਹੜੇ ਕਿਸਾਨ ਬਿੱਲ ਜਿਹੜੇ ਨੇ ਇਹਨਾਂ ਦੇ ਵਿਰੋਧ ਵੀ ਕਰਦੇ ਹੋਣ, ਇਹ 'ਚ ਵੀ ਕਿਸੇ ਕਮੇਟੀ ਬਣਾ ਕੇ ਉਹਦੇ ਕੋਲ ਗੱਲ ਜਾ ਕੇ ਰੱਖੀ ਜਾਵੇ, ਇਹ ਤੋਂ ਕਿਸਾਨ ਅੰਦੋਲਨ, ਕਿਸਾਨ ਜਥੇਬੰਦੀਆਂ, ਉਹਨਾਂ ਦੀ ਲੀਡਰਸ਼ਿਪ ਇਨਕਾਰ ਕਰ ਚੁੱਕੀ ਹੈ ਪਹਿਲਾਂ ਹੀ, ਇਹ 'ਚ ਕਮੇਟੀ ਬਣਨ ਤੋਂ ਪਹਿਲਾਂ ਹੀ। ਇੱਕ ਗੱਲ, ਇਹ ਸੁਪਰੀਮ ਕੋਰਟ ਜਾਣੇ, ਉਹਨੇ ਇਹਨਾਂ ਕਮੇਟੀ ਨੂੰ ਕਿਵੇਂ ਪੁੱਛਗਿੱਛ ਵਾਸਤੇ ਬਣਾਉਣਾ ਹੈ, ਇਹਨਾਂ ਨੂੰ ਨੋਟੀਫਾਈ ਕਰਨਾ ਹੈ, 3 ਦੀ ਰਹੇਗੀ, 4 ਦੀ ਰਹੇਗੀ, 7 ਦੀ ਹੋਏਗੀ, ਸੁਪਰੀਮ ਕੋਰਟ ਜਾਣਾ। ਕਿਸਾਨ ਜਥੇਬੰਦੀਆਂ ਨੇ ਬਹੁਤ ਸਾਫ਼ ਕਰਤਾ ਹੈ ਕਿ ਅਸੀਂ ਅਸੀਂ ਕਿਸੇ ਕਮੇਟੀ ਕੋਲ ਜਾ ਕੇ ਆਪਦੀ ਗ੍ਰੀਵੈਂਸਿਸ ਨਹੀਂ ਦੱਸਣੀ, ਸਾਡੀ ਸਰਕਾਰ ਨਾਲ ਗੱਲ ਹੈ, ਬਿਲਕੁਲ ਸਾਫ਼ ਤੇ ਸਿੱਧੀ ਗੱਲ ਹੈ। ਇੱਕ, 3 ਕਾਨੂੰਨ ਜਿਹੜੇ ਹੈਗੇ ਵਾਪਸ ਲਓ, ਰਿਪੀਲ ਕੀਤੇ ਜਾਣ। ਦੂਜੀ, ਜਿਹੜੀ ਸਵਾਮੀਨਾਥਨ ਕਮੇਟੀ ਦੀ ਰਿਪੋਰਟ ਦੇ ਵਿੱਚ ਜਿਹੜੇ ਰਿਕਮੈਂਡ ਕੀਤਾ ਗਿਆ ਸੀ, MSP ਦੀ ਸਰਕਾਰੀ ਜਿਹੜੀ ਖਰੀਦ ਹੈ ਉਹਦੀ MSP ਦੇ ਰੇਟ ਤੇ ਖਰੀਦੀ ਜਾਵੇ, ਉਹ MSP 50% C2 ਤੋਂ ਵੱਧ ਹੋਏ, ਇਹ ਜਿਹੜੀ ਮੰਗ ਹੈ ਇਹਦਾ ਲੀਗਲ ਗਾਰੰਟੀ ਮਿਲੇ, ਉਹ ਪਹਿਲਾਂ ਕਾਂਗਰਸ ਨੇ ਨਹੀਂ ਦਿੱਤੀ, ਹੁਣ BJP ਨਹੀਂ ਦੇ ਰਹੀ, ਲਗਾਤਾਰ ਸੰਘਰਸ਼ ਜਾਰੀ ਹੈ, ਹੁਣ ਬਿਲਕੁਲ ਅੰਦੋਲਨ ਪੱਕਿਆ ਹੋਇਆ,
ਤੇ ਅੰਦੋਲਨ ਦੀ ਡਿਮਾਂਡ ਹੈ ਕਿ ਦੂਜਾ ਐਮ ਐਸ ਪੀ ਦੀ ਵੀ ਗਾਰੰਟੀ ਲਿਖਿਤ ਗਾਰੰਟੀ ਖਰੀਦ ਦੀ ਦਿੱਤੀ ਜਾਵੇ। ਇਹ ਦੋ ਸ਼ਰਤਾਂ ਨਹੀਂ ਮੰਨੀ ਜਾਂਦੀਆਂ, ਐਮ ਐਸ ਪੀ ਵਾਲਾ ਕੋਈ ਵੀ ਗੱਲ ਹੋਵੇ ਇਹਦੇ ਨਾਲ ਕੋਈ ਫਰਕ ਨਹੀਂ ਪੈਣਾ। ਐਮ ਐਸ ਪੀ ਵਾਲਾ ਬੜਾ ਇੰਪੋਰਟੈਂਟ ਤੁਸੀਂ ਇਸ਼ੂ ਲੈ ਕੇ ਆਏ ਹੋ, ਵਾਪਸ ਆ ਕੇ ਬ੍ਰੇਕ ਤੋਂ ਬਾਅਦ ਇਹ ਪੁੱਛੂੰਗਾ ਜ਼ਰੂਰ, ਕਿਉਂਕਿ ਬੈਠਕ ਵਿੱਚ ਵੀ ਐਮ ਐਸ ਪੀ 'ਤੇ ਸਵਾਲ ਉੱਠਿਆ। ਉਸ ਸਵਾਲ ਦੇ ਵਿਚਾਲੇ ਇੱਕ ਸਿੱਧਾ ਸਵਾਲ ਆਇਆ, ਸਿੱਧਾ ਸਵਾਲ ਕਿਹੜਾ ਆਇਆ? ਬ੍ਰੇਕ ਤੋਂ ਵਾਪਸ ਆ ਕੇ ਇਸ ਉਸੇ ਸਵਾਲ 'ਤੇ ਕਰਾਂਗੇ ਚਰਚਾ। ਖੇਤੀ ਕਾਨੂੰਨਾਂ ਅਤੇ ਕਿਸਾਨਾਂ ਅਤੇ ਕੇਂਦਰ 'ਚ ਬੈਠਕਾਂ ਦੌਰ ਪਿੱਛੇ ਕਿਹੜੀ ਪੋਲਿਟਿਕਸ ਹੈ? ਅਰਜੀ ਵਧਾਰਾ, ਤੁਸੀਂ ਐਮ ਐਸ ਪੀ ਵਾਲਾ ਸਵਾਲ ਖੜਾ ਕੀਤਾ ਇੱਕ, ਇਹ ਪਹਿਲੇ ਜਿਹੜੇ ਤੁਹਾਡੇ ਚਾਰ ਏਜੰਡੇ ਸੀ ਉਹਨਾਂ ਵਿੱਚ ਪਹਿਲੇ ਦੋਵਾਂ ਦੇ ਵਿੱਚ ਦੂਜੇ ਨੰਬਰ 'ਤੇ ਏਜੰਡਾ ਲਿਖਿਆ ਹੋਇਆ, ਪਹਿਲਾ ਏਜੰਡਾ ਤੁਹਾਡਾ ਖੇਤੀ ਕਾਨੂੰਨਾਂ ਵਾਲਾ। ਬੈਠਕ ਦੇ ਵਿੱਚ ਜਿਹੜੀ ਨੌਵੇਂ ਗੇੜ ਦੀ ਬੈਠਕ ਹੁੰਦੀ ਆ ਉਹਦੇ ਵਿੱਚ ਐਮ ਐਸ ਪੀ ਵਾਲਾ ਸਵਾਲ ਆਇਆ ਸੀਗਾ, ਅਤੇ ਉਸ ਤੋਂ ਬਾਅਦ ਅਗਲਾ ਸਵਾਲ ਇਹ ਆਉਂਦਾ ਚਰਚਾ ਵਿੱਚ ਜੋ ਸਾਨੂੰ ਪਤਾ ਲੱਗਿਆ ਕਿ ਖੇਤੀ ਕਾਨੂੰਨ ਰੱਦ ਨਾ ਕਰਨ ਵਾਲੀ ਤੁਸੀਂ ਆਪਦੀ ਮੰਗ ਤੋਂ ਪਿੱਛੇ ਹਟ ਜਾਓਗੇ ਜੇ ਐਮ ਐਸ ਪੀ 'ਤੇ ਕਾਨੂੰਨ ਬਣ ਜੂਗਾ। ਰਜੀਵ ਗੁਤਰਾ, ਨਹੀਂ, ਬਹੁਤ ਸਾਫ਼ ਕਿਹਾ ਕਿਸਾਨ ਅੰਦੋਲਨ ਨੇ, ਤਿੰਨ ਕਾਨੂੰਨ ਰੱਦ ਕੀਤੇ ਜਾਣ ਤੇ ਐਮ ਐਸ ਪੀ ਦੇ ਉੱਤੇ ਫਸਲਾਂ ਦੀ ਖਰੀਦ ਦੀ ਗਾਰੰਟੀ ਦਾ ਕਾਨੂੰਨੀ ਹੱਕ ਦਿੱਤਾ ਜਾਵੇ। ਇਹ ਦੋ ਗੱਲਾਂ ਤੋਂ ਥੱਲੇ ਕੋਈ ਸਮਝੌਤਾ ਹੋਣ ਦੀ ਗੱਲ ਨਹੀਂ ਗੀ, ਬਹੁਤ ਸਾਫ਼ ਸ਼ਬਦਾਂ 'ਚ ਇਹ ਗੱਲ ਕਹੀ ਗਈ ਹੈ। ਤੇ ਰਾਦਰ ਤੁਸੀਂ ਗੱਲ ਕਰੋ ਕਿ ਜੇ ਤਿੰਨ ਕਾਨੂੰਨ ਨੇ ਉਹ ਤਾਂ ਮਤਲਬ ਬੜੀ ਵਿਚਿੱਤਰ ਗੱਲ ਹੈ ਕਿ ਬੜੇ ਸਾਲਾਂ ਤੋਂ ਸਾਡੇ ਦੇਸ਼ ਦੀ ਜਿਹੜੀ ਮਨਜੀਤ ਜੀ ਨੇ ਗੱਲ ਕੀਤੀ ਸੀ ਕਾਰਪੋਰੇਟਾਈਜ਼ ਦੇ ਕਾਰਪੋਰੇਸ਼ਨ ਦੇ ਹੱਥਾਂ ਦੇ ਵਿੱਚ ਦੇਣ ਦੀ, ਇਹਦੇ ਲਿਬਰਲ ਇਕੋਨਮੀ ਦੇ ਜੇ ਪ੍ਰਯੋਗ ਹੋਏ ਸਾਡੇ ਦੇਸ਼ ਦੀ ਕਈ ਪਾਰਟੀਆਂ ਨੇ, ਰਾਣਾ ਜੀ ਇਹਦਾ ਵੀ ਜਵਾਬ ਦੇ ਦੇਣਗੇ ਕਿ ਅੱਜ ਵੀ ਮੰਤਰੀ ਜੀ ਨੇ ਕਿਹਾ, ਪਤਾ ਨੀ ਮੰਤਰੀ ਜੀ ਸੱਚ ਬੋਲਦੇ ਨੇ ਕਿ ਕਾਂਗਰਸ ਸੱਚ ਬੋਲਦੀ ਹੈ, ਉਹਨਾਂ ਨੇ ਕਿਹਾ ਇਹਨਾਂ ਦੇ ਮੈਨੀਫੈਸਟੋ ਦੇ ਵਿੱਚ ਵੀ ਲਿਖਿਆ ਸੀ ਰਾਹੁਲ ਗਾਂਧੀ ਉਹ ਪੜ੍ਹ ਲੈਣ। ਹੁਣ ਇਸ ਤਰ੍ਹਾਂ ਦੀ ਸਹਿਮਤੀ ਬਣਦੇ ਜਾ ਕੇ ਕਾਨੂੰਨ ਬਣ ਗਏ, ਜੂਨ ਦੇ ਵਿੱਚ ਆਰਡੀਨੈਂਸ ਆਇਆ, ਸਪਟੈਂਬਰ ਦੇ ਵਿੱਚ ਕਾਨੂੰਨ ਬਣੇ। ਪਰ ਐਮ ਐਸ ਪੀ ਦੀ ਮੰਗ 2018 ਦੇ ਵਿੱਚ ਇੱਕ ਕਾਨੂੰਨ ਦਾ ਡਰਾਫਟ ਰਾਜੂ ਸ਼ੇਟੀ ਨੇ ਪਾਰਲੀਮੈਂਟ 'ਚ ਪੇਸ਼ ਕਰ ਦਿੱਤਾ ਸੀ ਲੋਕ ਸਭਾ ਦੇ ਵਿੱਚ। ਉਹ ਮੰਗ ਤਾਂ ਹੋਰ ਵੀ ਪੁਰਾਣੀ ਹੈ, ਹੋਰ ਮੂਲ ਮੰਗ ਹੈ। ਜੇ ਉਹ ਤੋਂ ਬਿਨਾਂ ਤਿੰਨ ਕਾਨੂੰਨ ਵਾਪਸ ਇਕੱਲੇ ਹੋ ਜਾਣ ਤੇ ਐਮ ਐਸ ਪੀ ਨਾ ਮਿਲੇ, ਉਹਦੇ ਨਾਲ ਵੀ ਕਿਸਾਨ ਦਾ ਪੁਰਦਾ ਨਹੀਂ ਗਾ, ਕਿਸਾਨੀ ਬਚ ਨਹੀਂ ਸਕਦੀ। ਕਿਸਾਨੀ ਬਚਾਉਣ ਵਾਸਤੇ ਤਿੰਨ ਕਾਨੂੰਨ ਵਾਪਸ ਜਿਹੜੇ ਹੁਣ ਜਿਹੜੇ ਤਿੰਨ ਪਾਸ ਆਏ ਨੇ ਕਿਸਾਨਾਂ ਖਿਲਾਫ ਆਏ ਨੇ, ਤੇ ਐਮ ਐਸ ਪੀ ਦੇ ਉੱਤੇ ਫਸਲਾਂ ਦੀ ਖਰੀਦ ਦੀ, ਸਿਰਫ ਐਮ ਐਸ ਪੀ ਦੀ ਨਹੀਂ, ਐਮ ਐਸ ਪੀ ਦੀ ਖਰੀਦ ਦੀ ਗਾਰੰਟੀ ਤੇ ਐਮ ਐਸ ਪੀ ਵੀ ਸੀ ਟੂ ਦੇ ਉੱਤੇ 50%। ਇਹ ਸਾਰੀ ਗੱਲਾਂ, ਇਹ ਪ੍ਰਕਿਰਿਆ ਬਣੇ, ਇਹ ਗੱਲ ਹੋਵੇ। ਰਾਦਰ ਮੈਂ ਜਿਹੜੀ ਅੱਜ ਮੀਟਿੰਗ ਦੀ ਗੱਲ ਸੁਣੀ ਉਹਦੇ ਵਿੱਚ ਦਰਸ਼ਨ ਪਾਲੇ ਕਹਿ ਰਹੇ ਸੀ ਕਿ ਸਰਕਾਰ ਨੇ ਕਿਹਾ ਕਿ ਅਗਲੀ ਮੀਟਿੰਗ ਦੇ ਵਿੱਚ ਅਸੀਂ ਤਿੰਨ ਕਾਨੂੰਨਾਂ ਬਾਰੇ ਤੇ ਐਮ ਐਸ ਪੀ ਬਾਰੇ ਵੀ ਗੱਲ ਕਰਾਂਗੇ। ਠੀਕ ਹੈ, ਹਾਂ ਠੀਕ ਹੈ। ਵਸੀਮ ਰਾਜਾ, ਹੁਣ ਐਮ ਐਸ ਪੀ ਤੋਂ ਕਿਉਂ ਸਰਕਾਰ ਭੱਜਦੀ ਪਈ ਆ? ਪਹਿਲਾਂ ਸਰਕਾਰ ਕਹਿੰਦੀ ਸੀ ਐਮ ਐਸ ਪੀ 'ਤੇ ਚਰਚਾ ਕਰ ਲਓ, ਕਿਸਾਨ ਕਹਿੰਦੇ ਸੀ ਪਹਿਲਾਂ ਸਾਡਾ ਪਹਿਲੇ ਏਜੰਡੇ 'ਤੇ ਗੱਲ ਕਰੋ, ਹੁਣ ਤੁਸੀਂ ਐਮ ਐਸ ਪੀ 'ਤੇ ਭੱਜਣ ਲੱਗ ਪਏ? ਵਸੀਮ ਰਾਜਾ, ਸਰਕਾਰ ਦੇ ਨਾਲ ਜਿਹੜੇ ਕ੍ਰਿਸ਼ੀ ਤੇ ਖੇਤੀਬਾੜੀ ਬਿੱਲ ਦੇ ਉੱਤੇ, ਕਾਨੂੰਨ ਦੇ ਉੱਤੇ ਜਿਹੜੇ ਸੰਗਠਨ ਚਰਚਾ ਕਰ ਰਹੇ ਸੀ, ਜਿਹੜੇ ਜਥੇਬੰਦੀਆਂ ਚਰਚਾ ਕਰ ਰਹੀਆਂ ਸੀ, ਉਹਨਾਂ ਦੀ ਪਹਿਲਾਂ ਹੀ ਮੰਗ, ਪਹਿਲੀ ਮੰਗ ਸੀਗੀ ਕਿ ਬਈ ਇਹ ਐਮ ਐਸ ਪੀ ਲਿਖਤ ਦੇ ਵਿੱਚ ਦੇ ਦਿੱਤਾ ਜਾਵੇ, ਅਸੀਂ ਗੱਲਬਾਤ ਕਰਨ ਨੂੰ ਤਿਆਰ ਹੈ। ਜਦੋਂ ਸਰਕਾਰ ਤਿਆਰ ਹੋਈ ਲਿਖਤ ਦੇ ਵਿੱਚ, ਨਹੀਂ ਏਦਾਂ ਨਾ ਕਰੋ ਵਸੀਮ ਰਾਜਾ ਜੀ, ਵਸੀਮ ਰਾਜਾ ਆਪਾਂ ਫੈਕਟ ਤੇ ਗੱਲ ਕਰੀਏ, ਮੈਂ ਤੁਹਾਨੂੰ ਦੱਸ ਦਿੰਦਾ ਸਰ, ਵਸੀਮ ਰਾਜਾ ਸਰ ਸੁਣ ਲਓ, ਸਰ ਸੁਣ ਲਓ, ਸੁਣ ਲਓ, ਸੁਣ ਲਓ, ਵਸੀਮ ਰਾਜਾ ਸਰ ਸੁਣ ਲਿਆ ਕਰੋ ਨਾ, ਸੁਣ ਲਿਆ ਕਰੋ ਵਸੀਮ ਰਾਜਾ। ਇਸ ਤੋਂ ਪਹਿਲਾਂ ਖੇਤੀਬਾੜੀ ਮੰਤਰੀ ਚਿੱਠੀ ਲੈ ਕੇ ਅਕਾਲੀ ਦਲ ਇੱਥੇ ਪ੍ਰੈਸ ਕਾਨਫਰੰਸਾਂ ਕਰਦਾ ਰਿਹਾ ਤੁਹਾਡਾ ਭਾਈਵਾਲ, ਉਦੋਂ ਵੀ ਨਹੀਂ ਕਿਸਾਨਾਂ ਨੇ ਮੰਗਿਆ, ਨਾ ਮੰਨਿਆ, ਅਤੇ ਤੁਸੀਂ ਸਰ ਹੁਣ ਇਹ ਕਹਿ ਰਹੇ ਹੋ ਕਿਸਾਨਾਂ ਦੀ ਪਹਿਲੀ ਮੰਗ ਇਹ ਸੀ? ਸਰ ਇੱਦਾਂ ਨਾ ਕਰੋ ਵਸੀਮ ਰਾਜਾ, ਜੇ ਤੁਸੀਂ ਕਿਸਾਨ ਜਥੇਬੰਦੀਆਂ ਦੀ ਨਹੀਂ ਸੁਣੀ ਨਾ ਸੁਣੋ, ਪਰ ਆਪਾਂ ਗੁੰਮਰਾਹ ਤਾਂ ਨਾ ਕਰੀਏ ਨਾ। ਸਿਰਫ ਕ੍ਰਿਸ਼ੀ ਕਾਨੂੰਨ ਜਿਹੜੀ ਖੇਤੀਬਾੜੀ ਕਾਨੂੰਨਾਂ ਨੂੰ ਰੱਦ ਕਰਤਾ ਜਾਵੇ, ਰੱਦ ਕਰਨ ਦੀ ਕੋਈ ਗੱਲ ਨੀ, ਇਹਦੇ ਚ ਕੀ ਖਾਮੀਆਂ ਨੇ ਉਹਨੂੰ ਕੱਢੋ, ਬੈਠਕਾਂ ਦੇ ਜਿਹੜੇ ਜਿਹੜੇ ਸੁਝਾਅ ਆ ਰਹੇ ਨੇ, ਸਰਕਾਰ ਬਦਲਾਅ ਕਰੋ, ਠੀਕ ਹੈ, ਫਿਰ ਕਿਹੜੀ ਰਾਜਨੀਤੀ ਹੋ ਰਹੀ ਹੈ, ਫਿਰ ਇਸ ਕਾਨੂੰਨ ਤੇ ਰਾਜਨੀਤੀ ਕਿਉਂ ਹੋ ਰਹੀ ਹੈ, ਇਸ ਨੂੰ ਸਮਝਣ ਦੀ ਲੋੜ ਹੈ। ਠੀਕ ਠੀਕ ਦੇਸ਼ ਸਮਝ ਰਿਹਾ, ਪੂਰਾ ਪੰਜਾਬ ਸਮਝ ਰਿਹਾ, ਇਹ ਨਹੀਂ ਹੈਗਾ ਕਿ ਜਿਹੜੇ ਜਿਹੜੇ ਕਿਸਾਨ ਜਿਹੜੇ ਕਿਸਾਨ ਜਿਹੜੇ ਬੈਠੇ ਬਾਰਡਰ ਤੇ ਸਿਰਫ ਉਹੀ ਕਿਸਾਨ ਨੇ, ਪੰਜਾਬ ਦੇ ਅਲੱਗ ਅਲੱਗ ਪਿੰਡਾਂ 'ਚ ਵੀ ਕਿਸਾਨ ਬੈਠੇ ਆ, ਚਲੋ ਠੀਕ, ਅਲੱਗ ਅਲੱਗ ਖੇਤਰਾਂ 'ਚ ਵੀ ਕਿਸਾਨ ਬੈਠੇ ਆ, ਬਹੁਤ ਸਾਰੇ ਕਿਸਾਨ ਇੱਦਾਂ ਦੇ ਨੇ ਜਿਹਨਾਂ ਨੇ ਇਸ ਕਾਨੂੰਨ ਠੀਕ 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 ਹੈ ਵਸੀਮ ਰਾਜਾ, ਤੁਸੀਂ ਕਿਹੜੇ ਪਿੰਡਾਂ ਦੇ ਪੰਜਾਬ ਦੇ ਕਿਸਾਨ ਬੈਠੇ, ਸਾਰਾ ਦਾ ਪੰਜਾਬ ਉੱਤੇ ਬਾਰਡਰਾਂ ਤੇ ਬੈਠਾ, ਕਿਹੜੇ ਪੰਜਾਬ ਦਾ ਇੱਕ ਪਿੰਡ ਦਾ ਨਾਂ ਦੱਸ ਦਿਓ, ਪੰਜਾਬ ਦੇ ਵਿੱਚ ਕਿਹੜੇ ਲੋਕ ਸਹਿਮਤ ਆ? ਕੇਪੀ ਸਿੰਘ ਜੀ, ਜੇ ਪੂਰਾ ਪੰਜਾਬ ਜਿਹੜੇ ਬਾਰਡਰ ਤੇ ਬੈਠੇ ਪੂਰਾ ਪੰਜਾਬ ਹੋਈ ਆ, ਪੂਰੇ ਪੰਜਾਬ ਨੂੰ ਆਪਾਂ ਉਹਨੂੰ ਮੰਨਦੇ ਆ, ਪੰਜਾਬ ਦੇ ਲੋਕ ਕਿਹਨੇ ਬਾਰਡਰਾਂ ਤੇ ਬੈਠੇ ਆ? ਇੱਕ ਮਿੰਟ ਜੀ, ਬਾਰਡਰ ਵਾਲਾ ਬੰਦਾ ਟਿੱਕੀ ਹੋ ਗਿਆ, ਸਿੰਘੂ ਹੋ ਗਿਆ, ਚਲੋ ਵਸੀਮ ਰਾਜਾ, ਵਸੀਮ ਰਾਜਾ, ਵਸੀਮ ਰਾਜਾ, ਵਸੀਮ ਰਾਜਾ, ਵਸੀਮ ਰਾਜਾ, ਵਸੀਮ ਰਾਜਾ, ਤੁਹਾਡੀਆਂ ਵੀ ਸਰ ਵਿਧਾਨ ਸਭਾ ਵਿੱਚ ਸੀਟਾਂ ਆਈਆਂ, ਇਸ ਤੋਂ ਪਹਿਲਾਂ ਇੱਕ ਵਾਰੀ 19 ਵੀ ਆ ਗਈਆਂ ਸੀਗੀਆਂ, ਫਿਰ 12 ਤੇ ਚਲਾ ਗਿਆ ਕੰਮ, ਫਿਰ ਹੋਰ 3 ਤੇ ਆ ਗਿਆ, ਹੁਣ 2 ਤੇ ਰਹਿ ਗਿਆ। ਵਸੀਮ ਰਾਜਾ, ਉਹਨਾਂ ਆਪਦੇ ਇਲਾਕੇ ਜਿੱਥੇ ਤੁਹਾਡੇ ਕੋਲ 2 ਵਿਧਾਨ ਸਭਾ ਸੀਟਾਂ ਹੈਗੀਆਂ,
उस इलाके का कोई एक पिंड दस सकते हो सर जिहड़ा तुहानूं कह रहा कि असीं तुहाडे नाल खड़े हाँ? पंजाब का एक पिंड सर 12,000 तो उपर पिंड है वसीम राजा। इस कानून के आने तो बाद पठानकोट के विच इस कानून के फेवर च ट्रैक्टर रैली तक हुई सी। चलो सर, मैं किसान पूछा सर, मैं ट्रैक्टर नहीं पूछा सर, मैं किसान पूछा सर, ट्रैक्टर नहीं पूछा सर, ट्रैक्टर नहीं पूछा सर, ट्रैक्टर के की पता, ट्रैक्टर तो सर राहुल गांधी ने भी चलाया सी इत्थे। वसीम राजा ठीक है सर, आप टाइम बड़ा वेस्ट कर दिया सर, आप जवाब तो देंदे नहीं गए। हाँ जी उदारा सर, मैं ये कह रहे थे जिन्नी ये गल्लां कर रहे ने कि जे तीन कानून दे विच संशोधन करा लो फलाना कर लो, ते पहले गल ये सी, कोई गल नहीं हुई, शुरू तो ही गल है कि तीन कानूनों नूं रद्द करो, ते जिहड़ी कमियां गल ने, कमियां ये है कि पहला इहदा ऑब्जेक्ट जिहड़ा है, जिहड़ा उद्देश है ये कानून बनाउण दे, उह उद्देश ही कारपोरेट नूं फायदा पहुंचा के खेती किसानी नूं खत्म करन दा है। इस करके जिहड़ा उद्देश ही जिहदा मारा है, सारे प्रपोज़ल प्रोविजन ने उह वी उहदे मुताबिक ने, इस करके कानूनों नूं रद्द कीते बिना किसानी खेती बच नहीं सकदी। इह गल नूं क्यों नहीं समझणा चाहुंदी सरकार, मैनूं समझ नहीं आ रहा। दूजी गल MSP दी, MSP बारे सुप्रीम कोर्ट दे पहला वादा कीता 2014 च, फिर तुसीं सुप्रीम कोर्ट च लिख के देता कि MSP नहीं दित्ती जा सकती, फिर तुसीं C2 दित्ता नहीं, ते तुसीं उस तों बाद ही कहता सी MSP स्वामीनाथन दे मुताबिक देता। इन्ना झूठ जिहड़ी सरकार बोलदी होए उहदे उत्ते विश्वास लोक किवें करन, जिहड़े मैनीफेस्टो च लिखा सुप्रीम कोर्ट पलट गई उहदे लिखे ते किसान विश्वास नहीं कर सकदे। ऐसे करके किसान कह रहे ने कानून बनाओ MSP दे उत्ते फसलां दी खरीद दी कानूनी गारंटी होवे, ते तीन कानून वापस लो, ये पहले दिन तो कह रहे ने, पता नहीं सरकार दोबारा सवाल कर रहे हैं सर, ये 26 जनवरी तक मसला लटकाया जाऊगा जा जो तक सुप्रीम कोर्ट वालों बनाई कमेटी की रिपोर्ट नहीं आ जाती उस तक अंदोलन चलता रहेगा, मसला लटकता रहेगा? प्रसमजीत सिंह देखो 26 जनवरी ही सब तो अहम माइलस्टोन हैगा, जिहड़ा सुप्रीम कोर्ट वाला वो आउट ऑफ एजेंडा, उन्हूं ना किसी ने मनना, एक बंदा पहले ही भज गया, चार टायरां ते गड्डी चलदी आ, एक टायर ते पंचर हो गया, तिन्ना ते वो चलनी नहीं हैगी, जां उन्हूं वो बदलणगे, किसी ने उन्हूं मनना नहीं, वह तो बड़ा फ्यूटाइल जी एक्सरसाइज है, वह तो कुकड़ के अडाई अपने सिर विच पाई, ये उही गल सुप्रीम कोर्ट ने की, कुछ नहीं, मैनू बहुत ही अफसोस ना ते दुख ना कहना पैंदा भी सुप्रीम कोर्ट ने कोई सुप्रीम काम नहीं किया। जिहड़ी खतरे वाली गल हैगी है वह हैगी है 26 वाली, मैनू लगता कि पार्टी जिहड़ी इंज लगातार सोच रही BJP दी जां जिहड़ी NDA जां प्रधानमंत्री जी सोच रहे है कि उदों तक लटकाओ, उदों कोई ना कोई किसी किस्म की वायलेंस हो जाऊगी, क्योंकि कोई ना कोई कन्फ्रंटेशन हो जूगी, जां उन्हां दे बंदे कुछ इहो जिहियां यूनियनां दे विच पा के करवा देणगे, फिर उन्होंने बहाना एक लीवर मिल जूगा कि हुण इन्हां नूं खदेड़ो। इस किस्म की कोई मैनूं प्लैनिंग बड़ी विशियस प्लैनिंग लगती है, नहीं ते जिहड़ी गल हुण इह कह रहे आ कि इह ते इउं साबित करन दी कोशिश कर रहे जिवें किसान ही जिम्मेवार हुण, 70 तों वध उत्थे बंदे शहीद हो गए आ, इन्नी ठंड च बैठे, सारी दुनिया जिहड़ी उन्हां नूं देख रही आ, इह कह रही आ जी ਜਿਵੇਂ ਹੁਣ ਕਾਨੂੰਨ ਦਾ ਕੋਈ ਤੇ ਹੱਲ ਕੱਢੋ, ਕਿਤੇ ਹੱਲ ਕੇ ਨਹੀਂ ਕੱਢਣਾ, ਸਰਕਾਰ ਨੇ ਕੱਢਣਾ, ਕਾਨੂੰਨ ਲੈ ਕੇ ਤੇ ਸਰਕਾਰ ਆਈ ਆ, ਇਹ ਜੇ ਸਰਕਾਰ ਕੋਈ ਗਲਤ ਕੰਮ ਕਰੂਗੀ ਤੇ ਸਰਕਾਰ ਨੂੰ ਪਿੱਛੇ ਹਟਣਾ ਪਊਗਾ ਨਾ, ਉਹਨਾਂ ਨੂੰ ਤਾਂ ਪੁੱਛਿਆ ਤੱਕ ਨਹੀਂ। ਹੁਣ ਜਦੋਂ ਉਹਨਾਂ ਨੂੰ ਵਾਪਸ ਕਰਨ ਲਈ ਕਹਿੰਦੇ ਆ ਬੜੀ ਤਕਲੀਫ ਹੁੰਦੀ ਆ, ਹੁਣ ਜੀ ਇੰਜ ਕਰ ਲਓ ਇੰਜ ਕਰ ਲਓ, ਕੀ ਇਹ ਕਹਿੰਦੇ ਰੱਬ ਵੱਲੋਂ ਆ ਗਏ ਕਾਨੂੰਨ ਕੇ ਜਿਹੜੇ ਵਾਪਸ ਨਹੀਂ ਜਾ ਸਕਦੇ, ਤੇ ਪਾਰਲੀਮੈਂਟ ਨੇ ਕੀਤਾ ਦੁਬਾਰਾ ਪਾਰਲੀਮੈਂਟ 'ਚ ਆ ਜਾਣਗੇ। ਇਹ ਤੁਸੀਂ ਥੋੜੀ ਲੋਕਾਂ ਪ੍ਰਤੀ ਸਹਾਨਭੂਤੀ ਦਿਖਾਓ, ਬਹੁਤ ਬੁਰੀ ਗੱਲ ਆ ਕਿ ਲੋਕ ਉੱਥੇ ਰੋਜ਼ ਕੋਈ ਨਾ ਕੋਈ ਸ਼ਹੀਦ ਹੋ ਰਿਹਾ, ਔਰ ਤੁਸੀਂ ਉਹਦੇ ਬਾਰੇ ਗੱਲ ਕਰਨ ਦੀ ਜਗ੍ਹਾ ਅਜੇ ਵੀ ਕਾਨੂੰਨਾਂ ਦਾ ਜਿਹੜਾ ਪਲੰਦਾ ਆ ਉਹ ਲੈ ਕੇ ਬੈਠੇ ਹੋ, ਇਹ ਠੀਕ ਹੈ ਸਰ। ਰਾਣਾ ਬਲਜੀਤ ਚਾਲ, ਲਾਸਟ ਕਮੈਂਟ ਤੁਹਾਡਾ ਚਾਹੀਦਾ ਰਾਣਾ ਬਲਜੀਤ ਚਾਲ, ਜਿਹੜਾ ਕੇਂਦਰੀ ਏਜੰਸੀਆਂ ਦੀ ਦੁਰਵਰਤੋਂ ਵਾਲਾ ਇਲਜ਼ਾਮ ਕਿਸਾਨ ਜਥੇਬੰਦੀਆਂ ਨੂੰ ਲਗਾਇਆ ਜਾ ਰਿਹਾ, ਸਟੇਟ ਗੌਰਮੈਂਟ ਦਾ ਸਟੈਂਡ ਕੀ ਹੈ? ਗੱਲ ਸੁਣੋ ਜੀ, ਸਟੇਟ ਗਵਰਨਮੈਂਟ ਦਾ ਪੂਰਾ ਸਪਸ਼ਟ ਸਟੈਂਡ ਆ, ਸਰਕਾਰ ਕਿਸਾਨਾਂ ਦੇ ਨਾਲ ਖੜੀ ਆ, ਜੇ ਏਦਾਂ ਦੇ ਕੋਈ ਨੋਟਿਸ ਜਾਣਗੇ ਜਾਂ ਹੋਰ ਗੱਲਬਾਤ ਹੋਊਗੀ, ਪੰਜਾਬ ਸਰਕਾਰ ਕਿਸਾਨਾਂ ਵੱਲੋਂ ਪੈਰਵਾਈ ਕਰੂਗੀ। ਜੋ ਇਹ ਧਰਨਾ ਸਿਰਫ ਇਹਦੇ ਵਿੱਚ ਕਿਤੇ ਨਾ ਕਿਤੇ ਇਹਨੂੰ ਵਿਘਨ ਪਾਉਣ ਵਾਸਤੇ, ਜਿਵੇਂ ਗੁਰਦਾਰਾ ਸਾਹਿਬ ਨੇ ਆਖਿਆ ਗੁੰਡਾ ਐਕਟ ਲਾਤਾ, NIA ਵੱਲੋਂ ਨੋਟਿਸ ਭੇਜ ਦਿੱਤੇ ਗਏ ਕਿਤੇ ਕਿਤੇ ਇਹਨਾਂ ਨੂੰ, ਆਪਦਾ ਇਸ ਚੀਜ਼ ਦਾ ਲੱਗ ਰਿਹਾ ਵੀ ਇਹਨਾਂ ਚ ਥੋੜਾ ਜਿਹਾ ਇਹਨਾਂ ਡਿਸਟੈਂਸ ਪਾਇਆ ਜਾਵੇ ਕਿ ਲੋਕ ਆਪਦੇ ਘਰੋਂ ਘਰੇ ਬਹਿ ਜਾਣ। ਪਰ ਜਿੱਥੋਂ ਤੀਕਰ ਸਵਾਲ ਆ, ਪੰਜਾਬ ਦਾ ਹਰ ਕਿਸਾਨ, ਹਰ ਪਾਰਟੀ ਦਾ ਨੁਮਾਇੰਦਾ ਇਸ ਵਕਤ ਕਿਸਾਨਾਂ ਦੇ ਨਾਲ ਆ, ਚਲੋ ਤੇ ਉਹਨਾਂ ਦੇ ਨਾਲ ਹੀ ਰਹੂਗਾ। ਚਲੋ ਬਹੁਤ ਧੰਨਵਾਦ ਰਾਣਾ ਬਲਜੀਤ ਚਾਲ ਤੁਹਾਡਾ, ਵਸੀਮ ਰਾਜਾ ਤੁਹਾਡਾ ਬਹੁਤ ਧੰਨਵਾਦ, ਪ੍ਰਸਮਜੀਤ ਸਿੰਘ ਤੁਹਾਡਾ ਬਹੁਤ ਧੰਨਵਾਦ, ਰਜੀਵ ਦਾਰਾ ਤੁਹਾਡਾ ਬਹੁਤ ਧੰਨਵਾਦ। ਅਸੀਂ ਸਵਾਲ ਕੀਤਾ ਸੀ ਛੋਟੀ ਕਮੇਟੀ ਕਿਉਂ ਚਾਹੁੰਦੀ ਹੈ ਕੇਂਦਰ ਸਰਕਾਰ, ਛੋਟੀ ਕਮੇਟੀ ਦੇ ਵਿਚਾਲੇ ਸਵਾਲ ਇਹ ਉੱਠੇ ਹੈ ਕਿ
छोटी कमेटी वाला जिहड़ा रोला है वो इस करके पाया जा रहा है कि दिखना चाह रही है सरकार कि बैठकां हो रही है, गलबात हो रही है। राजीव द्वारा कह रहे हैं कि परसैप्शन बिल्डिंग की कोशिश की जा रही है, पर इस सब के विचाले बहुत सारे सवाल है कि अंदोलन में कोई शरारत नहीं कर चुका। राज्यवाल हरा ने भी पहले तो खर्चा जताया, अज भी ये पैनलिस्ट खर्चा जता रहे हैं। 26 जनवरी मेन फोकस है, प्रसम अजीत सिंह कह रहे हैं 26 जनवरी है जोड़ा माइल स्टोन है, वो 26 जनवरी लैके सारिया धिर जो आपके तरीके तैयार भी ने, अलर्ट भी ने, तो 26 जनवरी ये गणतंत्र दिवस के नाल नाल किसान परेड है जोड़ा उनका प्लान की होगा 18 तरीक की सुनवाई पर निर्भर करता है। बहुत धन्यवाद।